ਤੁਹਾਡੇ ਲਈ ਤੁਹਾਡਾ ਸਰੀਰ ਬ੍ਰਹਮਣ ਆਪੋ ਆਪਣੇ ਨਕਸ਼ੇ ਦੀ ਆਪੋ ਆਪਣੇ ਬ੍ਰਹਮਣ ਦੀ ਖੋਜ ਕਰਨੀ ਆਪਾਂ ਸਾਰੇ ਹੁਣ ਜਦੋਂ ਆਪਾਂ ਖੋਜ 'ਤੇ ਚੜ੍ਹਾਂਗੇ ਖੋਜ ਪੂਰੀ ਹੋਏਗੀ ਕਿਉਂਕਿ ਉਹਨਾਂ ਤੋਂ ਖੋਜੀ ਨਹੀਂ ਬਣਾਂਗੇ ਤਾਂ ਫਿਰ ਗੱਲ ਨਹੀਂ ਬਣੇਗੀ ਹੁਣ ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਦੇ ਨੇ ਕਹਿੰਦੇ ਗੁਰਮੁਖ ਹੋਵੇ ਸੋ ਕਾਇਆ ਖੋਜੇ ਹੋਰ ਸਭ ਭਰਮ ਕਹਿੰਦੇ ਹੋਰ ਸਭ ਭਰਮ ਭੁਲੇਖੇ ਨੇ ਕਾਇਆ ਦੀ ਖੋਜ ਕਰੋ ਅਤੇ ਆਪਾਂ ਬੇਨਤੀ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੱਚੇ ਪਾਤਸ਼ਾਹ ਵੀ ਇਹ ਖੋਜ ਕਿਉਂ ਕਰਨੀ ਜ਼ਰੂਰੀ ਹੈ ਉਹ ਕਾਇਆ ਦੀ ਖੋਜ ਕਿਉਂ ਕਰਨੀ ਜ਼ਰੂਰੀ ਉਹ ਕਹਿੰਦੇ ਕਾਇਆ ਦੇ ਅੰਦਰ ਮਾਲਕ ਆਪ ਵੱਸਦਾ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਕਾਇਆ ਅੰਦਰ ਆਪੇ ਵਸੇ ਅਲੱਖ ਨਾ ਲੱਗਿਆ ਜਾਏ ਮਨਮੁੱਖ ਮੁਗਧ ਬੁੱਝੇ ਨਾ ਹੀ ਬਾਹਰ ਭਲਣ ਜਾਏ ਕਹਿੰਦੇ ਜਿਹੜੇ ਮਨਮੁੱਖ ਨੇ ਇਹ ਸਾਰੇ ਬਾਹਰ ਭਲਦੇ ਨੇ ਅਤੇ ਮਾਲਕ ਅੰਦਰ ਬੈਠਾ ਹੁਣ ਆਪਾਂ ਬਾਹਰ ਨਹੀਂ ਜਾਣਾ ਭਲਣ ਆਪਦੇ ਅੰਦਰੋਂ ਹੀ ਲੱਭਣਾ ਦੂਰੋਂ ਨਹੀਂ ਲੱਭਣਾ ਆਪਣੇ ਅੰਦਰੋਂ ਲੱਭਣਾ ਇਸ ਕਰਕੇ ਕਿੰਨੇ ਲੱਭਣਾ ਮਨ ਨੇ ਲੱਭਣਾ ਆਪਣੇ ਮੂਲ ਨੂੰ ਕਿੰਨੇ ਲੱਭਣਾ ਮਨ ਨੇ ਮਨ ਨੇ ਮਾਲਕ ਅਤੇ ਮਨ ਕਦੋਂ ਭੁੱਲਦਾ ਮਾਲਕ ਨੂੰ ਜਦੋਂ ਮਨ ਮਾਇਆ ਦੇ ਇਲਾਕੇ ਵਿੱਚ ਆਉਂਦਾ ਕਾਲ ਦੇ ਇਲਾਕੇ ਵਿੱਚ ਆਉਂਦਾ ਕਾਲ ਦੇ ਇਲਾਕੇ ਵਿੱਚ ਮਨ ਕਦੋਂ ਆਉਂਦਾ ਜਦੋਂ ਨੀਂਦ ਪੂਰੀ ਹੁੰਦੀ ਹੈ ਉਦੋਂ ਸਰੀਰ ਦੇ ਦਿਲ ਵਿੱਚ ਆਉਂਦਾ ਉਦੋਂ ਮਹਾਰਾਜ ਗੁਰਬਾਣੀ ਦੇ ਵਿੱਚ ਦੱਸਦੇ ਨੇ ਕਹਿੰਦੇ ਮਨ ਭੁੱਲੇ ਮਾਇਆ ਕਰ ਜਾ ਕਹਿੰਦੇ ਮਾਇਆ ਦੇ ਘਰ ਵਿੱਚ ਜਦੋਂ ਆਉਂਦਾ ਮਨ ਉਦੋਂ ਆਪਣੇ ਮੂਲ ਨੂੰ ਭੁੱਲ ਜਾਂਦਾ ਲਾਗਤ ਪਵਨ ਖਸਮ ਵਿਸਾਰ ਇਹ ਆਪਾਂ ਅੱਗੇ ਸੁਣਦੇ ਸੀ ਤੁਸੀਂ ਸ਼ਬਦ ਤੁਹਾਨੂੰ ਸੁਣਾਇਆ ਜਾਂਦਾ ਸੀ ਅਤੇ ਤੁਸੀਂ ਉਸਨੂੰ ਸੁਣ ਲੈਂਦੇ ਸੀ ਪਰ ਤੁਹਾਨੂੰ ਸਮਝਾਇਆ ਨਹੀਂ ਸੀ ਜਾਂਦਾ ਵੀ ਮਨ ਕਿੱਥੋਂ ਪਾਉਣ ਨਾਲ ਮਿਲਦਾ ਅੱਗੇ ਮਨ ਕਿਉਂਕਿ ਪ੍ਰੈਕਟੀਕਲ ਹੈ ਨਾ ਜੇ ਇਸ਼ਾਰਾ ਕਰਕੇ ਕੋਈ ਸਮਝਾਏਗਾ ਫਿਰ ਹੀ ਆਪਾਂ ਨੂੰ ਪਤਾ ਹੁਣ ਗੁਰਮੁਖ ਪਿਆਰੋ ਮਨ ਆਉਂਦਾ ਇੱਥੇ ਨੇਤਰਾਂ 'ਚ ਕਿੱਥੇ ਆਉਂਦਾ ਜੀ ਨੇਤਰਾਂ ਦੇ ਵਿੱਚ ਅਤੇ ਜਿਹੜਾ ਸਾਹ ਹੈ ਆਪਣਾ ਇਹ ਜਦੋਂ ਆਪਾਂ ਸਰੀਰ ਵਿੱਚ ਆਉਂਦੇ ਹਾਂ ਉਦੋਂ ਸਾਹ ਕਿੱਧਰ ਦੀ ਚੱਲ ਪੈਂਦਾ ਨੱਕ ਰਾਹੀਂ ਚੱਲ ਪੈਂਦਾ ਅਤੇ ਜਦੋਂ ਸੌਂ ਜਾਂਦੇ ਹਾਂ ਪੰਜਾਬੀ ਭਾਸ਼ਾ ਆਪਾਂ ਸੌਣਾ ਕਹਿ ਦਿੰਦੇ ਹਾਂ ਮਨ ਸਰੀਰ ਤੋਂ ਵੱਖ ਹੋ ਜਾਂਦਾ ਉਦੋਂ ਸਾਹ ਜਿਹੜਾ ਹੈ ਮਨ ਨੂੰ ਮਾਲਕ ਉੱਪਰ ਸੱਦ ਲੈਂਦਾ ਅਤੇ ਸਾਹ ਜਿਹੜਾ ਨੱਕ ਦਾ ਨਹੀਂ ਆ ਰਿਹਾ ਸੀ ਇੱਥੋਂ ਬੰਦ ਕਰ ਦਿੰਦਾ ਪੋਰਸ਼ਨ ਅਤੇ ਉਹ ਸਾਹ ਕਿੱਧਰ ਦੀ ਸ਼ੁਰੂ ਹੋ ਜਾਂਦਾ ਮੁੱਖ ਰਾਹੀਂ ਸ਼ੁਰੂ ਹੋ ਜਾਂਦਾ ਜਿਹਨੂੰ ਆਪਾਂ ਘਰਾੜਾ ਕਹਿੰਦੇ ਹਾਂ ਘਰਾੜਾ ਵੱਜਦਾ ਜਦੋਂ ਘਰਾੜਾ ਵੱਜਦਾ ਉਦੋਂ ਮਨ ਪਾਉਣ ਤੋਂ ਵੱਖ ਉਦੋਂ ਮਨ ਪਾਉਣ ਤੋਂ ਵੱਖ ਆ ਅਤੇ ਆਪਦੇ ਮਾਲਕ ਦੇ ਕੋਲੇ ਆ ਕਿਹਦੇ ਕੋਲੇ ਜੀ ਮਾਲਕ ਕੋਲੇ ਹੋਰ ਮਾਲਕ ਜਿਹੜਾ ਹੈ ਉੱਪਰ ਬੈਠਾ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਪਰੋਂ ਫਿਰ ਮਾਲਕ ਮਨ ਬੱਚੇ ਨੂੰ ਜਦੋਂ ਭੇਜਦਾ ਵੀ ਜਾ ਪੁੱਤ ਸਰੀਰ ਵਿੱਚ ਜਾ ਹੁਣ ਜਦੋਂ ਮਨ ਸਰੀਰ ਵਿੱਚ ਆਉਂਦਾ ਤਾਂ ਕਿੱਥੇ ਆਉਂਦਾ ਜੀ ਇੱਥੇ ਆਉਂਦਾ ਨੇਤਰਾਂ 'ਚ ਇੱਥੇ ਆਣ ਕੇ ਜਿਹੜੀ ਪੌਣ ਮੁੱਖ ਰਾਹੀਂ ਸੀ ਉਹ ਬੰਦ ਹੋ ਜਾਂਦੀ ਹੈ ਨੱਕ ਰਾਹੀਂ ਸ਼ੁਰੂ ਹੋ ਜਾਂਦੀ ਇੱਥੋਂ ਪੌਣ ਗਈ ਇੱਥੋਂ ਮਨ ਨੇ ਟੱਚ ਕੀਤਾ ਕਿਹਦੇ ਨਾਲ ਪੌਣ ਨਾਲ ਜਦੋਂ ਪਨ ਮਨ ਪੌਣ ਨਾਲ ਆ ਕੇ ਮਿਲਿਆ ਨੌਂ ਦਰਵਾਜ਼ੇ ਖੁੱਲ੍ਹ ਗਏ ਦਸਵਾਂ ਬੰਦ ਹੋ ਗਿਆ ਪੌਣ ਨੌਂ ਦੁਆਰੇ ਪ੍ਰਗਟ ਕੀਏ ਦਸਵਾਂ ਹੁਣ ਸਾਰੇ ਸੰਸਾਰ ਦਾ ਜਿਹੜਾ ਖੇਲ ਹੈ ਸਾਰੇ ਵਰਲਡ ਦਾ ਆਪਾਂ ਵੀ ਉਸ ਵਿੱਚ ਆਏ ਹੋਏ ਹਾਂ ਲੇਕਿਨ ਅਸੀਂ ਪਹਿਲਾਂ ਦ੍ਰਿਸ਼ਟਮਾਨ ਨੂੰ ਹੀ ਆਪਦਾ ਸਮਝਦੇ ਸੀ ਆਪਾਂ ਕਿਉਂ ਸਮਝਦੇ ਸੀ ਸਾਰੇ ਸਰਗੁਣ ਨੂੰ ਦ੍ਰਿਸ਼ਟਮਾਨ ਨੂੰ ਆਪਦਾ ਸਮਝਦੇ ਸੀ ਵੀ ਇਹੀ ਹੈ ਸਾਰਾ ਕੁਛ ਪਰ ਉਦੋਂ ਗਿਆਨ ਨਹੀਂ ਸੀ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਗਿਆਨ ਦਿੱਤਾ ਵੀ ਤੁਸੀਂ ਦ੍ਰਿਸ਼ਟਮਾਨ ਨਹੀਂ ਹੋ ਤੁਸੀਂ ਸੂਖਮ ਹੋ ਆਪਾਂ ਕੀ ਹੈ ਜੀ ਸੂਖਮ ਆਪਾਂ ਕੀ ਹੈ ਜੀ ਮਨ ਮਨ ਕੀ ਹੈ ਸੂਖਮ ਪਰਮਾਤਮਾ ਦਾ ਬੱਚਾ ਮਨ ਅਤੇ ਪਰਮਾਤਮਾ ਵੀ ਕੀ ਹੈ ਜੀ ਸੂਖਮ ਅਤੇ ਜਿੱਥੋਂ ਦਾ ਮਨ ਅਤੇ ਪਰਮਾਤਮਾ ਰਹਿਣ ਵਾਲੇ ਆ ਅਕਾਲ ਪੁਰਖ ਵਾਹਿਗੁਰੂ ਜੀ ਰਹਿਣ ਵਾਲੇ ਨੇ ਅਤੇ ਮਨ ਬੱਚੇ ਦਾ ਵੀ ਘਰ ਉਹੀ ਹੈ ਅਤੇ ਉਹ ਵੀ ਕਿਹੜਾ ਇਲਾਕਾ ਜੀ ਸੂਖਮ ਅਤੇ ਜਿਹੜੇ ਘਰ ਦੇ ਮੈਂਬਰ ਨੇ ਜਿਹਨਾਂ ਦੀਆਂ ਅਲੱਗ ਅਲੱਗ ਡਿਊਟੀਆਂ ਲਾਈਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਰਿਵਾਰ ਦੇ ਮੈਂਬਰ ਨੇ ਉਹ ਸਾਰੇ ਹੀ ਸੂਖਮ ਨੇ ਉਹਨਾਂ ਵਿੱਚ ਕੌਣ ਕੌਣ ਆਉਂਦਾ ਜੀ ਧਰਮ ਰਾਏ ਨੰਬਰ ਇੱਕ ਆਤਮਾ ਨੰਬਰ ਦੋ ਮਨ ਧਰਮ ਰਾਏ ਚਿਤਰਗੁਪਤ ਜਨਮ ਕਾਲ ਜਿਹਨੂੰ ਆਪਾਂ ਮਾਇਆ ਕਹਿੰਦੇ ਹਾਂ ਤ੍ਰੈਗੁਣ ਪਿਤਾਮ ਕਰੋ ਲੋਮੋ ਹੰਕਾਰ ਇਹ ਵੀ ਸੂਖਮ ਨੇ
ਇਹ ਖੇਡ ਚੱਲਦਾ ਅੱਡੋ ਅੱਡੀ ਡਿਊਟੀਆਂ ਲੱਗੀਆਂ ਨੇ ਵੀ ਤੁਸੀਂ ਦੇਖਣਾ ਖੇਡ ਤੁਸੀਂ ਖੜਾਉਣਾ ਖੇਡ ਤੁਸੀਂ ਹਿਸਾਬ ਰੱਖਣਾ ਜਿੱਤ ਹਾਰ ਦਾ ਫੈਸਲਾ ਕਰਨਾ ਕਾਲ ਨੇ ਖੇਡ ਖਿਡਾਉਣਾ ਹਾਂਜੀ ਇਹ ਸਾਰਾ ਖੇਡ ਸੁਖਮ ਹੋਣ ਕਰਕੇ ਸਾਨੂੰ ਛੇਤੀ ਸਮਝ ਨਹੀਂ ਲੱਗੀ ਅਤੇ ਹੁਣ ਗੁਰਮੁਖ ਪਿਆਰਿਓ ਆਪਾਂ ਕਾਲ ਦੇ ਇਲਾਕੇ ਦੇ ਵਿੱਚ ਜਦੋਂ ਆਉਂਦੇ ਹਾਂ ਸਵੇਰੇ ਆਉਣ ਸਾਰ ਆਪਾਂ ਆਪਦਾ ਪਿਛੋਕੜ ਨਹੀਂ ਭੁੱਲਣਾ ਆਪਾਂ ਆਪਦਾ ਪਿਛੋਕੜ ਨਹੀਂ ਭੁੱਲਣਾ ਜਿੱਥੋਂ ਆਪਾਂ ਆਏ ਹਾਂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਆਉਣ ਸਾਰ ਹੀ ਉਹਨਾਂ ਨੇ ਪਿੱਛਾ ਮਾਲਕ ਦੇ ਫਿਰ ਦਰਸ਼ਨ ਕੀਤੇ ਜਦੋਂ ਇੱਧਰ ਆਏ ਨਾ ਸੰਸਾਰ 'ਤੇ ਆਏ ਆਉਂਦਿਆਂ ਹੀ ਫਿਰ ਦਰਸ਼ਨ ਕੀਤੇ ਫਿਰ ਕੀ ਕਹਿਣ ਲੱਗੇ ਕਹਿੰਦੇ ਤੂੰ ਮੈਨੂੰ ਵਰ ਦੇ ਅਤੇ ਵੀ ਮੈਂ ਮਨਾਰ ਨੇ ਜੰਗ ਦੇ ਵਿੱਚ ਜੇਤੀ ਪ੍ਰਾਪਤ ਕਰਾਂ ਵੀ ਤੇਰੀ ਕਿਰਪਾ ਦੇ ਨਾਲ ਫਿਰ ਉੱਥੇ ਸ਼ਬਦ ਉਚਾਰਨ ਕੀਤਾ ਸੀ ਦੇ ਸ਼ਿਵਾ ਵਰ ਮੋਹੇ ਇਹ ਸ਼ੁਭ ਕਰਮਨ 'ਤੇ ਕਬੂ ਨਾ ਕਰੂੰ ਨਾ ਡਰੂੰ ਜਗ ਜਾਏ ਲਵੂ ਨਿਸ਼ਚੈ ਕਰ ਆਪਣੀ ਜੀਤ ਕਰੂੰ ਵੀ ਜੇ ਮੈਂ ਮੈਦਾਨੇ ਜੰਗ ਦੇ ਵਿੱਚ ਜਾਵਾਂ ਮੈਂ ਡਰਾਂ ਨਾ ਮੈਂ ਟਾਲਾ ਵੱਟਾਂ ਅਤੇ ਮੈਂ ਭਰੋਸੇ ਨਾਲ ਆਪਦੇ ਵਿਸ਼ਵਾਸ ਦੇ ਨਾਲ ਜਿੱਤ ਪ੍ਰਾਪਤ ਕਰਾਂ ਇਹ ਖੇਡ ਸਾਰਾ ਕਿਹੜਾ ਜੀ ਅੰਦਰਲਾ ਇਹ ਖੇਡ ਕਿਹੜਾ ਜੀ ਸੂਖਮ ਅੰਦਰਲਾ ਖੇਡ ਅਤੇ ਹੁਣ ਗੁਰਮੁਖ ਪਿਆਰਿਓ ਜਦੋਂ ਆਪਾਂ ਆਉਂਦੇ ਹਾਂ ਇੱਥੇ ਆਪਾਂ ਭੁੱਲ ਜਾਂਦੇ ਹਾਂ ਜਦੋਂ ਆਉਂਦੇ ਹਾਂ ਉਦੋਂ ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਸੱਚ ਨੂੰ ਦੇਖ ਕੇ ਨਾਮ ਨੂੰ ਸੁਣ ਕੇ ਫਿਰ ਸਰੀਰ ਵਿੱਚ ਐਂਟਰ ਹੋਣਾ ਚਾਹੀਦਾ ਇਸੇ ਤਰ੍ਹਾਂ ਜਦੋਂ ਇੱਧਰੋਂ ਜਾਣਾ ਵਿਚਾਰਾਂ ਦੇ ਇਲਾਕੇ 'ਚੋਂ ਨਿਕਲਣਾ ਉਦੋਂ ਪਹਿਲਾਂ ਸਿਮਰਨ ਥੋੜ੍ਹਾ ਜਿਹਾ ਕਰ ਲੈਣਾ ਫਿਰ ਅਨਹਦ ਸ਼ਬਦ ਜਿਹਨੂੰ ਨਾਮ ਕਹਿੰਦੇ ਉਹਨੂੰ ਸੁਣ ਲੈਣਾ ਫਿਰ ਉਸ ਤੋਂ ਬਾਅਦ ਤੁਸੀਂ ਧਿਆਨ ਲਾ ਕੇ ਸਿੱਧੇ ਹੀ ਸੱਚ ਵਿੱਚ ਧਿਆਨ ਲਾ ਕੇ ਤਾਂ ਸਰੀਰ ਤੋਂ ਵੱਖ ਰਹਿਣਾ ਇੱਧਰ ਜਦੋਂ ਆਮ ਲੋਕ ਕਹਿਣਗੇ ਵੀ ਇਹ ਸੁੱਤਾ ਪਿਆ ਠੀਕ ਕਿਉਂਕਿ ਉਹਨਾਂ ਨੂੰ ਨਹੀਂ ਨਾ ਪਤਾ ਵੀ ਇਹ ਸਿਮਰਨ ਕਰਕੇ ਫੋਨਿਆਂ ਤੋਂ ਰਹਿਤ ਹੋ ਕੇ ਸ਼ਬਦ ਨੂੰ ਨਾਮ ਨੂੰ ਸੁਣ ਕੇ ਸਿੱਧਾ ਕਰੇ ਗਿਆ ਉਹਦੇ ਭਾਵਨਾ ਇਹ ਸੁੱਤਾ ਪਿਆ ਇਸੇ ਤਰ੍ਹਾਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਬੜਾ ਸੋਹਣਾ ਆਪਾਂ ਨੂੰ ਸ਼ਬਦ ਦੱਸਿਆ ਕਹਿੰਦੇ ਉਹ ਜੋ ਪ੍ਰਕਾਸ਼ ਹੈ ਆਪਾਂ ਪ੍ਰਕਾਸ਼ ਨੂੰ ਦੇਖਣਾ ਫਿਰ ਉਹ ਗੁਰਬਾਣੀ ਵਿੱਚ ਆਪਾਂ ਨੂੰ ਦੱਸਦੇ ਨੇ ਕਹਿੰਦੇ ਅੰਤਰ ਪ੍ਰਕਾਸ਼ ਗੁਰੂ 'ਤੇ ਪਾਏ ਅੰਤਰ ਪ੍ਰਕਾਸ਼ ਗੁਰੂ 'ਤੇ ਪਾਏ ਨਾਮ ਪਦਾਰਥ ਮਨ ਵਸਾਏ ਉਹ ਜਿਹੜਾ ਨਾਮ ਪਦਾਰਥ ਹੈ ਉਹਨੂੰ ਕਿੱਥੇ ਵਸਾਉਣਾ ਜੀ ਮਨ ਵਿੱਚ ਵਸਾਉਣਾ ਅਤੇ ਮਨ ਕਿੱਥੇ ਹੈ ਜੀ ਆਪਣੇ ਨੇਤਰਾਂ ਦੇ ਵਿੱਚ ਮਨ ਦੀ ਜਿਹੜੀ ਕਲਾ ਹੈ ਉਹ ਸੁਣਨ ਦੀ ਹੈ ਜੇ ਇਹਨੂੰ ਉਹ ਨਾਮ ਸੁਣਦਾ ਕੰਟੀਨਿਊ ਧੁੰਨ ਚੱਲ ਰਹੀ ਹੈ ਉਹਦੇ ਵਿੱਚ ਧਿਆਨ ਲੱਗਿਆ ਤਾਂ ਸਮਝ ਲਓ ਮਨ ਜਿਹੜਾ ਹੈ ਉਹ ਨਾਮ ਵਿੱਚ ਸਮਾਇਆ ਹੋਇਆ ਫਿਰ ਅੱਗੇ ਦੱਸ ਰਹੇ ਨੇ ਕਹਿੰਦੇ ਗਿਆਨ ਰਤਨ ਸਦਾ ਘੱਟ ਚਾਨਣ ਹੁਣ ਸਾਨੂੰ ਗੁਰਬਾਣੀ ਦੇ ਵਿੱਚ ਨਾਮ ਨੂੰ ਵੀ ਰਤਨ ਕਿਹਾ ਗਿਆ ਆਹ ਜਿਹੜਾ ਮਨੁੱਖ ਜਾਮਾ ਮਿਲਿਆ ਇਹਨੂੰ ਵੀ ਰਤਨ ਕਿਹਾ ਗਿਆ ਅਤੇ ਜਿਹੜਾ ਗਿਆਨ ਆ ਇਹਨੂੰ ਵੀ ਰਤਨ ਕਿਹਾ ਗਿਆ ਫਿਰ ਗਿਆਨ ਸਾਨੂੰ ਕਿੱਥੋਂ ਦਾ ਚਾਹੀਦਾ ਜੀ ਮਾਲਕ ਦੇ ਘਰ ਦਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਗੁਰੂ ਇਹ ਕਿੱਥੋਂ ਦਾ ਗਿਆਨ ਦੇ ਦਿੰਦੇ ਆਪਾਂ ਨੂੰ ਚੌਥੇ ਪਦ ਚੌਥੇ ਪਦ ਮੈਂ ਜਾਨਕੀ ਜੈ ਸਾਰੇ ਸੰਸਾਰ ਦਾ ਜਿਹੜਾ ਖੇਲ ਹੈ ਤ੍ਰੈ ਗੁਣਾਂ ਵਿੱਚ ਚੱਲਦਾ ਹੈ ਤ੍ਰੈ ਗੁਣਾਂ ਤੋਂ ਉੱਪਰ ਚੌਥਾ ਪਦ ਹੈ ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ ਉੱਥੇ ਕੀ ਹੈ ਜੀ ਪ੍ਰਕਾਸ਼ ਹੀ ਪ੍ਰਕਾਸ਼ ਹੈ ਇਸ ਕਰਕੇ ਗੁਰੂ ਮਹਾਰਾਜ ਆਪਾਂ ਨੂੰ ਗੁਰਬਾਣੀ ਵਿੱਚ ਦੱਸਦੇ ਨੇ ਕਹਿੰਦੇ ਗਿਆਨ ਰਤਨ ਸਦਾ ਘੱਟ ਚੰਨ ਅਗਿਆਨ ਅਧੇਰ ਗਵਾਇੰਦਾ ਕਹਿੰਦੇ ਜਿਹੜਾ ਆਪਣਾ ਜੀਵਨ ਹੈ ਅਗਿਆਨ ਦਾ ਅਤੇ ਹਨੇਰੇ ਦੇ ਵਿੱਚ ਆਪਾਂ ਇਹਨੂੰ ਗੁਆ ਕੇ ਚਲੇ ਜਾਂਦੇ ਹਾਂ ਪਰ ਹੁਣ ਆਪਾਂ ਅਗਿਆਨਤਾ ਦੇ ਵਿੱਚੋਂ ਨਿਕਲ ਕੇ ਕਿੱਧਰ ਆਉਣਾ ਜੀ ਗਿਆਨ ਲੈਣਾ ਗਿਆਨ ਕਿੱਦਾਂ ਲੈਣਾ ਗਿਆਨ ਲੈਣਾ ਆਪਾਂ ਸੱਚ ਦਾ ਗਿਆਨ ਕਿੱਦਾਂ ਲੈਣਾ ਜੀ ਪਰਮਾਤਮਾ ਦਾ ਦੁਨਿਆਵੀ ਗਿਆਨ ਸਾਨੂੰ ਸਾਰਾ ਆ ਗਿਆ ਵੀ ਸਵੇਰੇ ਉੱਠਦੇ ਹਾਂ ਸਰੀਰ ਨੂੰ ਕਿਵੇਂ ਸੰਭਾਲਣਾ ਮੱਝਾਂ ਨੂੰ ਪੱਠੇ ਪਾਉਣੇ ਧਾਰਾਂ ਕਿਵੇਂ ਕੱਢਣੀਆਂ ਨੇ ਪੱਠੇ ਵੱਢ ਕੇ ਲਿਆਉਣੇ ਨੌਕਰੀ 'ਤੇ ਜਾਣਾ ਕੈਲਕੂਲੇਸ਼ਨ ਇਹ ਸਾਰਾ ਸਾਨੂੰ ਗਿਆਨ ਆ ਗਿਆ ਲੇਕਿਨ ਮਾਲਕ ਦਾ ਗਿਆਨ ਨਹੀਂ ਆਇਆ ਫਿਰ ਕੀ ਕਹਿੰਦੇ ਕਹਿੰਦੇ ਜਿਹੜੇ ਦੂਜੇ ਦੀ ਪੂਜਾ ਕਰਦੇ ਨੇ ਅਕਾਲ ਪੁਰਖ ਦੀ ਪੂਜਾ ਨਹੀਂ ਕਰਦੇ ਦੂਸਰੇ ਦੀ ਪੂਜਾ ਕਰਦੇ ਨੇ ਉਹਨੂੰ ਅਗਿਆਨੀ ਕਹਿੰਦੇ ਆ ਉਹਨੂੰ ਕੀ ਕਹਿੰਦੇ ਜੀ ਅਗਿਆਨੀ ਫਿਰ ਉਹ ਗੁਰਬਾਣੀ ਵਿੱਚ ਦੱਸਿਆ ਕਹਿੰਦੇ ਅਗਿਆਨੀ ਦੂਜੇ ਲੱਗ ਹੈ ਬਿਨ ਪਾਣੀ ਡੂਬ ਮੂਏ ਅਭਾਗ ਹੈ
ਬਿਨਾਂ ਪਾਣੀ ਤੋਂ ਕਹਿੰਦੇ ਡੁੱਬ ਗਏ ਕੌਣ? ਜਿਹਨਾਂ ਨੇ ਸੱਚ ਨੂੰ ਨਹੀਂ ਪਛਾਣਿਆ, ਨਾਮ ਨੂੰ ਨਹੀਂ ਸੁਣਿਆ, ਉਹਨਾਂ ਨੂੰ ਅਭਾਗੇ ਕਹਿੰਦੇ ਨੇ। ਕਹਿੰਦੇ ਉਹ ਭਾਗੇ ਜਿਹੜੇ ਬਿਨਾਂ ਪਾਣੀ ਤੋਂ ਡੁੱਬ ਕੇ ਮਰ ਗਏ। ਹੁਣ ਗੁਰਮੁਖ ਪਿਆਰਿਓ, ਬਿਨਾਂ ਪਾਣੀ ਤੋਂ ਡੁੱਬ ਕੇ ਮਰਨ ਦਾ ਮਤਲਬ ਇਹ ਹੈ ਵੀ ਜੇ ਵਿਚਾਰਾਂ ਦੇ ਵਿੱਚ ਹਾਂ, ਚਾਹੇ ਉਹ ਰਜੋਗੁਣੀ ਵਿਚਾਰ ਆ ਰਹੇ ਨੇ, ਚਾਹੇ ਤਮੋਗੁਣੀ ਵਿਚਾਰ ਆ ਰਹੇ ਨੇ, ਚਾਹੇ ਸਤੋਗੁਣੀ ਵਿਚਾਰ ਆ ਰਹੇ ਨੇ, ਵਿਚਾਰ ਤਾਂ ਵਿਚਾਰ ਹੀ ਹੈ ਨਾ। ਅਤੇ ਸਮਝ ਲਓ ਕਹਿੰਦੇ ਆਪਾਂ ਉਹ ਵਿਚਾਰਾਂ ਦੀ ਘੁੰਮਣ ਘੇਰੇ ਨੂੰ ਭਵ ਸਾਗਰ ਕਹਿੰਦੇ ਨੇ, ਭਵ ਜਲ ਕਹਿੰਦੇ ਨੇ। ਜਿਉਂਦੇ ਜੀ ਇਸ ਨੂੰ ਆਪਾਂ ਪਾਰ ਕਰਨਾ ਹੈ ਸਰੀਰ ਛੱਡਣ ਤੋਂ ਪਹਿਲਾਂ। ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਸਾਡੇ ਮਨ ਨੇ ਭਵ ਸਾਗਰ ਨੂੰ ਪਾਰ ਕਰਨਾ। ਕਿਵੇਂ ਕਰਨਾ? ਗੁਰੂ ਦੁਆਰਾ, ਸ਼ਬਦ ਦੁਆਰਾ। ਭਵ ਜਲ ਬਿਕਮਸ ਗਾ, ਗੁਰ ਸ਼ਬਦੀ ਪਾਰ ਪਾਏ। ਜੇ ਅਸੀਂ ਜਿਉਂਦੇ ਜੀ ਇਸ ਇਲਾਕੇ ਦੇ ਵਿੱਚੋਂ ਬਾਹਰ ਨਿਕਲਣਾ ਸਿੱਖ ਗਏ ਕਾਲ ਦੇ ਇਲਾਕੇ ਤੋਂ, ਅਤੇ ਵੈਸੇ ਟਾਈਮ ਨਹੀਂ ਲੱਗਦਾ, ਜੇ ਤੁਹਾਨੂੰ ਵਿਧੀ ਪਰਫੈਕਟ ਹੋਵੇ ਤਾਂ ਫਿਰ ਤਾਂ ਇਹ ਕੱਖ ਦੇ ਝਟਕੇ ਜਿੰਨੇ ਟਾਈਮ ਨਾਲ ਤੁਸੀਂ ਕਾਲ ਦੇ ਇਲਾਕੇ ਤੋਂ ਬਾਹਰ ਹੋ ਸਕਦੇ। ਇੱਕ ਚਿੱਤ ਜੇ ਇੱਕ ਛਿੰਨ 'ਤੇ ਆਇਓ, ਕਾਲ ਫਸ ਕੇ ਬੀਜ ਨਾ ਆਇਓ, ਕਾਲ ਦੀ ਪਕੜ ਤੋਂ ਬਾਹਰ ਹੋ ਸਕਦੇ ਹੋ ਤੁਸੀਂ। ਅਤੇ ਜੇ ਅਸੀਂ ਵਿਚਾਰਾਂ ਦੇ ਵਿੱਚ ਹਾਂ ਤਾਂ ਸਮਝੋ ਕਾਲ ਦੀ ਪਕੜ ਦੇ ਵਿੱਚ। ਅਤੇ ਹੁਣ ਗੁਰਮੁਖ ਪਿਆਰ ਆਪਾਂ ਨੂੰ ਦੱਸ ਰਹੇ ਨੇ, ਗੁਰੂ ਸਾਹਿਬਾਨ ਕਹਿੰਦੇ ਜੇ ਜਿਉਂਦੇ ਜੀ ਆਪਾਂ ਨਿਕਲ ਗਏ ਤਾਂ ਠੀਕ ਹੈ, ਅਤੇ ਜੇ ਨਾ ਨਿਕਲੇ ਜਿਉਂਦੇ ਜੀ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨਾ ਮਿਲੇ, ਤਾਂ ਫਿਰ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸਿਆ ਕੀ ਦੱਸਿਆ? ਕਹਿੰਦੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਧਰਮ ਰਾਏ ਦੀ ਡਿਊਟੀ ਲਾਉਂਦੇ ਨੇ, ਧਰਮ ਰਾਏ ਨੂੰ ਹੁਕਮ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਵੀ ਜਾਓ, ਜਾ ਕੇ ਮੇਰੇ ਮਨ ਬੱਚੇ ਨੂੰ ਆਜ਼ਾਦ ਕਰਾਓ। ਕਹਿੰਦੇ ਇਲਾਕੇ 'ਚੋਂ? ਕਾਲ ਦੇ ਇਲਾਕੇ 'ਚੋਂ। ਕਾਲ ਦੇ ਇਲਾਕੇ ਦਾ ਜਿਹੜਾ ਕਿਲ੍ਹਾ ਹੈ, ਉਹ ਕਿਲ੍ਹੇ ਦੀਆਂ ਜਿਹੜੀਆਂ ਦੀਵਾਰਾਂ ਨੇ ਉਹਨਾਂ ਦੇ ਨਾਲ ਖਾਲੀਆਂ ਪੱਟੀਆਂ ਨੇ, ਖਾਲੀਆਂ ਦੇ ਵਿੱਚ ਪਾਣੀ ਛੱਡਿਆ ਗਿਆ, ਕੋਈ ਬਾਹਰੋਂ ਹਮਲਾਵਰ ਹਮਲਾ ਨਾ ਕਰ ਦੇਵੇ। ਤੁਸੀਂ ਦੇਖਿਆ ਹੋਣਾ ਕਿ ਜਿੱਥੇ ਕਿਲ੍ਹੇ ਬਣੇ ਨੇ ਇੱਕ ਕੰਧ ਕੀਤੀ ਜਾਂਦੀ ਚਾਰ ਦੁਆਰੀ, ਫਿਰ ਕੀ ਛੱਡਿਆ ਜਾਂਦਾ? ਸੂਏ ਵਾਂਗੂ ਪੱਟ ਕੇ ਡੂੰਘਾ ਪਾਣੀ ਛੱਡਿਆ ਜਾਂਦਾ ਅਤੇ ਬਾਹਰੋਂ ਕੋਈ ਹਮਲਾ ਨਾ ਕਰ। ਫਿਰ ਜਿਨ੍ਹਾਂ ਨੇ ਜ਼ਿਆਦਾ ਪ੍ਰਬੰਧ ਕੀਤਾ ਹੁੰਦਾ ਇੱਕ ਹੋਰ ਕੰਧ ਕਰ ਦਿੰਦੇ ਆ, ਫਿਰ ਖਾਲੀ ਪੱਟ ਦਿੰਦੇ ਆ ਵੀ ਪਾਣੀ ਛੱਡ ਦਿੰਦੇ ਆ ਅਤੇ ਬਾਹਰੋਂ ਨਾ ਨਿਕਲੇ। ਕਾਲ ਨੇ ਇੱਡਾ ਤਕੜਾ ਪ੍ਰਬੰਧ ਕੀਤਾ, ਕਿਲ੍ਹੇ ਦੇ ਵਿੱਚ ਮਾਨਸੀ ਰਾਜਾ ਉਹਨੂੰ ਕੈਦ ਕਰ ਲਿਆ, ਉਹਨੂੰ ਕੈਦ ਕਰ ਲਿਆ ਅਤੇ ਉਸ ਕਿਲ੍ਹੇ ਦਾ ਪ੍ਰਬੰਧ ਐਡਾ ਜ਼ਬਰਦਸਤ ਕਰ ਦਿੱਤਾ ਕਿ ਫਿਰ ਧਰਮ ਰਾਏ ਇਹ ਅੰਤਮ ਸਮਝਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੇ ਆਪਾਂ ਜਿਉਂਦੇ ਜੀ ਕਾਲ ਦੇ ਇਲਾਕੇ 'ਚੋਂ ਨਹੀਂ ਨਿਕਲਦੇ ਤਾਂ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਧਰਮ ਰਾਏ ਨੂੰ ਕਹਿੰਦੇ ਨੇ ਵੀ ਤੂੰ ਜਾ, ਜਾ ਕੇ ਮੇਰੇ ਮਨ ਬੱਚੇ ਨੂੰ ਕਾਲ ਦੇ ਇਲਾਕੇ 'ਚੋਂ ਆਜ਼ਾਦ ਕਰਾ। ਫਿਰ ਉਹ ਪੂਰਾ ਸੀਨ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਕੀ ਕਿਹਾ ਗਿਆ। ਕਹਿੰਦੇ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ, ਕਹਿੰਦੇ ਕਿਉਂ ਲੀਜੇ ਗਰ ਬੰਕਾ ਭਾਈ, ਦੋਵਰ ਕੋਟ ਤੇਵਰ ਪਾਂਚ ਪੱਚੀ ਮੋਹ ਮਦ ਮਸਤਰ ਆਡੀ ਪਰਬਲ ਮਾਇਆ। ਮਾਇਆ ਦਾ ਬੜਾ ਤਕੜਾ ਪ੍ਰਬੰਧ ਕੀਤਾ ਹੋਇਆ, ਆਡੀ ਪਰਬਲ ਮਾਇਆ। ਜਨ ਗਰੀਬ ਕੋ ਜੋ ਨਾ ਪਹੁੰਚੋ ਕਹਾਂ ਕਰੋ ਰੁਜ਼ਗਾਰ। ਕਹਿੰਦੇ ਸੱਚੇ ਪਾਤਸ਼ਾਹ ਮੇਰੇ ਗਰੀਬ ਦਾ ਇੱਥੇ ਕੋਈ ਪੇਸ਼ ਨਹੀਂ ਜਾਣੀ, ਕੋਈ ਜ਼ੋਰ ਨਹੀਂ ਚੱਲਣਾ, ਐਡਾ ਤਕੜਾ ਪ੍ਰਬੰਧ ਹੈ। ਧਰਮ ਰਾਏ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੀਨ ਦਿਖਾ ਦੱਸ ਰਹੇ ਨੇ ਵੀ ਇਸ ਤਰ੍ਹਾਂ ਦਾ ਮਾਨ ਐਂ ਬਣਿਆ ਹੋਇਆ, ਇਸ ਤਰ੍ਹਾਂ ਦੇ ਦਰਵਾਜ਼ੇ ਲੱਗੇ ਨੇ। ਉਹ ਫਿਰ ਨਾਲ ਦੀ ਨਾਲ ਆਪਾਂ ਨੂੰ ਇਸੇ ਸ਼ਬਦ ਦੇ ਵਿੱਚ ਕਲੀਅਰ ਕਰ ਰਹੇ ਨੇ। ਕਹਿੰਦੇ ਕਾਮ ਕੁਵਾਰੀ ਦੁੱਖ ਸੁੱਖ ਦਰਬਾਨੀ ਪਾਪ ਪੁੰਨ ਦਰਵਾਜ਼ਾ। ਕਿਸ ਹਾਲ ਦੇ ਵਿੱਚ ਬੈਠਾ ਮਨ? ਕਹਿੰਦੇ ਕ੍ਰੋਧ ਪ੍ਰਧਾਨ, ਕ੍ਰੋਧ ਦੇ ਵਿੱਚ, ਕ੍ਰੋਧ ਪ੍ਰਧਾਨ ਮਹਾਂਬੰਡੰਤ ਤੇ ਮਨ ਮਵਾਚੀ ਰਾਜਾ। ਫਿਰ ਕਿਹੋ ਜਿਹਾ ਲਿਬਾਸ ਪਾਇਆ? ਕਹਿੰਦੇ ਸਵਾਦ ਸਨੋਹ, ਚੋਲਾ ਜਿਹੜਾ ਪਾਇਆ ਉਹ ਸਵਾਦਾਂ ਦਾ ਪਾਇਆ। ਸਵਾਦ ਸਨੋਹ ਟੋਪ ਮਮਤਾ, ਮਮਤਾ ਦੀ ਟੋਪਲੀ, ਕਬੁੱਧ ਕਮਾਨ ਚੜਾਈ, ਕਬੁੱਧ ਦੀ ਕਮਾਨ ਫੜੀ ਹੋਈ ਹੈ, ਤੀਰ ਕਮਾਨ ਫੜਿਆ ਹੈ, ਕਬੁੱਧ ਕਮਾਨ ਚੜਾਈ। ਤ੍ਰਿਸ਼ਨਾ ਤੀਰ ਰਹੇ ਘੱਟ ਤੀਤਰ, ਇਉਂ ਗੜ੍ਹ ਦਿਓ ਨਾ ਜਾਈ, ਤ੍ਰਿਸ਼ਨਾ ਦਾ ਤੀਰ ਫੜਿਆ ਹੋਇਆ। ਕਹਿੰਦੇ ਇਉਂ ਗੜ੍ਹ ਮੇਰੇ ਤੋਂ ਨਹੀਂ ਜਿੱਤਿਆ ਜਾਣਾ। ਇਹ ਕੌਣ ਕਹਿ ਰਿਹਾ ਜੀ? ਧਰਮ ਰਾਏ। ਕਿਹਨੂੰ ਕਹਿ ਰਹੇ ਨੇ? ਅਕਾਲ ਪੁਰਖ ਵਾਹਿਗੁਰੂ ਜੀ।
ਕਹਿੰਦੇ ਜੀ ਮੇਰੇ ਤੋਂ ਇਉਂ ਗੜ ਨਹੀਂ ਦਿੱਤੇ ਜਾਂਦੇ। ਫਿਰ ਮਾਲਕ ਕਹਿਣ ਲੱਗੇ ਕਹਿੰਦੇ ਨਹੀਂ ਤੁਸੀਂ ਕੋਸ਼ਿਸ਼ ਕਰੋ ਜਾਓ। ਇਹ ਜੇ ਹੁਣ ਆਪਾਂ ਪੂਰਾ ਇਹ ਸੀਨ ਨੂੰ ਲੈਣਾ ਹੋਵੇ ਤਾਂ ਇੱਥੇ ਫਿਰ ਯੁੱਧ ਦਿਖਾਇਆ ਗਿਆ। ਕੀ ਦਿਖਾਇਆ ਗਿਆ ਜੀ? ਯੁੱਧ ਦਿਖਾਇਆ ਗਿਆ ਕਿ ਤੁਸੀਂ ਜਾਓ, ਜਾ ਕੇ ਹਮਲਾਵਰ ਮਨ ਨੂੰ ਆਜ਼ਾਦ ਕਰਾ ਕੇ ਲਿਆਓ, ਹਮਲਾ ਕਰੋ। ਲੇਕਿਨ ਹਜੇ ਧਰਮ ਰਾਏ ਤਿਆਰੀ ਕਰਦਾ, ਕਾਲ ਪਹਿਲਾਂ ਹੀ ਹਮਲਾ ਕਰ ਦਿੰਦਾ ਅਤੇ ਜਿਹੜੀ ਟੀਮ ਪਹਿਲਾਂ ਫੌਜ ਪਹਿਲਾਂ ਹਮਲਾ ਕਰਦੇ ਉਹ ਦੂਸਰੇ ਦੇ ਪੈਰ ਨਹੀਂ ਛੇੜੀ ਲੱਗਦੇ। ਅਤੇ ਫਿਰ ਸਿਆਣਪ ਇਹਦੇ ਵਿੱਚ ਹੀ ਹੁੰਦੀ ਹੈ, ਕਹਿੰਦੇ ਵੀ ਹੁਣ ਵਾਰ ਨੂੰ ਰੋਕੀ ਚੱਲੋ ਅਤੇ ਪਿੱਛੇ ਨੂੰ ਹਟਦੇ, ਵਾਰ ਕਰੋ ਨਾ ਵਾਰ ਨੂੰ ਰੋਕੋ। ਅਤੇ ਹੁਣ ਆਪਾਂ ਵਾਰ ਨੂੰ ਰੋਕਣਾ ਹੁੰਦਾ, ਉਹ ਵੀ ਸਿਮਰਨ ਕਰਕੇ ਰੋਕਣਾ ਹੁੰਦਾ। ਅਤੇ ਵਾਰ ਕਾਹਦਾ ਹੋਣਾ ਜੀ? ਫੁਰਨੇ ਦਾ। ਕਾਹਦਾ ਵਾਰ ਹੋਣਾ? ਫੁਰਨਾ। ਜੇ ਫੁਰਨਾ ਬਣ ਗਿਆ, ਮਨ ਫੁਰਨੇ 'ਚ ਚਲਾ ਗਿਆ, ਸਮਝ ਲਓ ਵੀ ਵਾਰ ਉਹਨਾਂ ਦਾ ਕਾਮਯਾਬ ਹੋ ਗਿਆ। ਅਤੇ ਜੇ ਆਪਾਂ ਵਾਰ ਨੂੰ ਰੋਕ ਦਿੱਤਾ, ਨਹੀਂ ਆਉਣ ਦਿੱਤਾ ਵਾਹ ਗੁਰੂ ਜਾਂ ਧਿਆਨ ਸਿੱਧਾ ਹੀ ਲਾ ਲਿਆ, ਤਾਂ ਸਮਝ ਲਓ ਵਾਰ ਹੁੰਦਾ ਖਾਲੀ ਚਲਾ ਗਿਆ। ਹੁਣ ਇਸੇ ਤਰ੍ਹਾਂ ਪੂਰਾ ਸੀਨ ਖਿੱਚਿਆ, ਫਿਰ ਦੱਸਿਆ ਗਿਆ ਕਹਿੰਦੇ ਬੜੇ ਪਿਆਰ ਦੇ ਨਾਲ ਤੁਸੀਂ ਜਿਵੇਂ ਅੱਗੇ ਨਾ ਇੱਕ ਬੰਬ ਚਲਾਉਂਦੇ, ਅੱਜ ਮੈਂ ਦੀਵਾਲੀ ਵੇਲੇ ਪਟਾਕੇ ਨਹੀਂ ਆਉਂਦੇ, ਉਹ ਪਟਾਕਿਆਂ ਦੇ ਅੱਗੇ ਨਾ ਇੱਕ ਤੂਰੀ ਜਿਹੀ ਲੱਗੀ ਹੁੰਦੀ ਹੈ ਜਿਹਨੂੰ ਆਪਾਂ ਅੱਗ ਲਾਉਂਦੇ ਹਾਂ ਅਤੇ ਉਹ ਬੰਬ ਪਟਾਕਾ ਫੜਦਾ, ਅਤੇ ਉਹਨੂੰ ਬੜੇ ਧਿਆਨ ਨਾਲ ਲਾਉਣਾ ਪੈਂਦਾ ਆਪਾਂ ਨੂੰ। ਕਈ ਲਾ ਕੇ ਆਪਾਂ ਪਿੱਛੇ ਨੂੰ ਚਲੇ ਜਾਂਦੇ ਵੀ ਕਿਤੇ ਮੌਕੇ 'ਤੇ ਹੀ ਨਾ ਫੜਦੇ। ਉਹ ਫਿਰ ਉਹਨੂੰ ਪਲੀਤਾ ਕਹਿੰਦੇ ਨੇ, ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਜਾਇਆ। ਕਹਿੰਦੇ ਉਹ ਬ੍ਰਹਮ ਅਗਨ ਜਿਹੜਾ ਬ੍ਰਹਮ ਦਾ ਪ੍ਰਕਾਸ਼ ਹੈ ਉਹ ਸਹਿਜੇ ਹੋ ਜਾਏਗਾ। ਇਹ ਸੀਨ ਇੱਧਰਲੇ ਪਾਸੇ ਵੀ ਦੱਸਿਆ ਗਿਆ, ਨਾਭ ਘਾਟ ਵਾਲੇ ਪਾਸੇ ਵੀ, ਇੱਥੋਂ ਬ੍ਰਹਮ ਅਗਨ ਪ੍ਰਗਟ ਹੋਈ। ਪਰ ਆਪਾਂ ਇਹ ਏਰੀਏ ਨੂੰ ਛੱਡਣਾ, ਆਪਾਂ ਇਸ ਏਰੀਏ ਨੂੰ ਗੁਰਮਤ ਦੇ ਮੁਤਾਬਕ ਛੱਡ ਦੇਣਾ, ਆਪਾਂ ਸਿੱਧਾ ਡਾਇਰੈਕਟ ਜਾਣਾ। ਇਸ ਏਰੀਏ ਦੇ ਵਿੱਚ ਵੀ ਜਦੋਂ ਆਪਾਂ ਜਾਂਦੇ ਹਾਂ ਸਮਾਂ ਜ਼ਿਆਦਾ ਲੱਗਦਾ ਅਤੇ ਪੱਛੋਂ ਵਾਲੇ ਪਾਸੇ ਵੀ ਜਾਣਾ ਪੈਂਦਾ। ਆਪਾਂ ਜਾਣਾ ਤਾਂ ਪੱਛੋਂ ਵਾਲੇ ਪਾਸੇ ਦੇ ਹੋ ਗਏ, ਪੂਰਬ ਵਾਲੇ ਪਾਸੇ ਜਾਣਾ, ਅਤੇ ਆਪਾਂ ਸਿੱਧੇ ਕਿਉਂ ਨਾ ਪੂਰਬ ਵਾਲੇ ਪਾਸੇ ਜਾਈਏ ਜੇ ਜਾਣਾ ਹੀ ਉੱਥੇ ਆ। ਗੁਰਮਤ ਦੇ ਵਿੱਚ ਆਪਾਂ ਨੂੰ ਇਹ ਸੌਖਾ ਕਰਕੇ ਸਮਝਾਇਆ। ਫਿਰ ਕੀ ਕਹਿੰਦੇ? ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਜਾਇਆ। ਫਿਰ ਕੀ ਕਹਿੰਦੇ? ਕਹਿੰਦੇ ਸਾਧ ਸੰਗਤ ਸੱਤ ਸੰਤੋਖ ਲੈ ਲਰਨੇ ਲਾਗਾ, ਸੱਤ ਸੰਤੋਖ ਲੈ ਲਰਨੇ ਲਾਗਾ, ਤੋੜੇ ਦੋਏ ਦਰਵਾਜ਼ਾ। ਕਹਿੰਦੇ ਦੋਨੇ ਦਰਵਾਜ਼ੇ ਜਿਹੜੇ ਸੀ ਕਿਲੇ ਦੇ ਉਹ ਤੋੜ ਦਿੱਤੇ। ਤੋੜ ਕੇ ਫਿਰ ਕਿਹਨੂੰ ਫੜਿਆ ਜੀ? ਮਨ ਨੂੰ। ਕਿਵੇਂ ਫੜਿਆ? ਕਹਿੰਦੇ ਸਾਧ ਸੰਗਤ ਵਿੱਚ ਆ ਕੇ ਅਤੇ ਗੁਰੂ ਦੀ ਕਿਰਪਾ ਦੁਆਰਾ, ਸਾਧ ਸੰਗਤ ਵਿੱਚ ਆ ਕੇ ਗੁਰੂ ਦੀ ਕਿਰਪਾ ਦੁਆਰਾ, ਸਾਧ ਸੰਗਤ ਔਰ ਗੁਰ ਕੀ ਕਿਰਪਾ ਦੇ, ਸਾਧ ਸੰਗਤ ਔਰ ਗੁਰ ਕੀ ਕਿਰਪਾ ਦੇ, ਪਕੜਿਓ ਗੜ ਕੋ ਰਾਜਾ। ਕਹਿੰਦੇ ਰਾਜੇ ਨੂੰ ਧਰਮ ਰਾਏ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਪਕੜ ਲਿਆ। ਉਦੋਂ ਲੈ ਕੇ ਮਨ ਨੂੰ ਅਕਾਲ ਪੁਰਖ ਵਾਹਿਗੁਰੂ ਕੋਲੇ ਲੈ ਕੇ ਜਾਣ ਲੱਗੇ ਤਾਂ ਫਿਰ ਮਨ ਕਹਿਣ ਲੱਗਿਆ ਵੀ ਕਾਲ ਨੇ ਨਾ ਮੇਰੇ ਗਲ ਵਿੱਚ ਫਾਹੀ ਪਾਈ ਹੋਈ। ਕੀ ਪਾਈ ਹੈ ਜੀ? ਫਾਹੀ ਪਾਈ। ਵੀ ਉਸ ਫਾਹੀ ਨੂੰ ਪਹਿਲਾਂ ਕੱਟੋ, ਫਿਰ ਹੀ ਮੈਂ ਜਾ ਸਕਦਾ। ਫਿਰ ਫਾਹੀ ਬਾਰੇ ਗੁਰਬਾਣੀ ਵਿੱਚ ਦੱਸਿਆ ਵੀ ਕਿਵੇਂ ਕੱਟਣੀ ਹੈ। ਕਹਿੰਦੇ ਸਿਮਰਨ ਕਰਕੇ ਕੱਟਣੀ ਹੈ। ਇੱਥੇ ਸਿਮਰਨ ਜ਼ੋਰ ਨਾਲ ਨਹੀਂ ਕਰਨਾ, ਬੜੀ ਹੀ ਸਹਿਜ ਨਾਲ ਕਰਨਾ। ਵਾਹਿਗੁਰੂ ਵਾਹਿਗੁਰੂ ਧਿਆਨ ਨਾਲ ਸਿਮਰਨ ਕਰਨਾ। ਇਹ ਫਿਰ ਗੁਰਬਾਣੀ ਵਿੱਚ ਦੱਸਿਆ, ਕਹਿੰਦੇ ਭਗਵਤ ਪੀਰ ਸਖਤ ਸਿਮਰਨ ਕੀ ਕਾਟੀ ਕਾਲ ਪੈ ਫਾਸੀ। ਫਿਰ ਕੀ ਕਹਿੰਦੇ? ਕਹਿੰਦੇ ਦਾਸ ਕਮੀਰ ਚੜ੍ਹਿਓ ਗੜ ਉੱਪਰ ਰਾਜ ਲਿਓ ਅਵਨਾਸੀ। ਗੜ ਉੱਪਰ, ਗੜ ਕਿਹਨੂੰ ਕਿਹਾ ਗਿਆ ਜੀ? ਆਹ ਉੱਪਰ, ਇਹਦਾ ਉੱਪਰਲਾ ਹਿੱਸਾ ਕਿਹੜਾ ਹੈ? ਗੜ ਦਾ, ਕਿਲੇ ਦਾ ਆਹ ਵਾਲਾ ਹਿੱਸਾ। ਕਹਿੰਦੇ ਇੱਥੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਮਿਲਾਪ ਹੋਇਆ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਵਨਾਸੀ ਕਹਿੰਦੇ ਨੇ। ਕੀ ਕਹਿੰਦੇ ਨੇ ਜੀ? ਅਵਨਾਸੀ ਵੀ ਗੁਰਬਾਣੀ ਦੇ ਬਹੁਤ ਸਾਰੇ ਨਾਂ ਲੱਗੇ ਗਏ ਨੇ। ਹਮਰੇ ਪਿਤਾ ਠਾਕੁਰ ਬ੍ਰਹਮ ਸਵਾਮੀ ਹਰ ਦਿਓ ਮਤੀ ਜਸ ਕਰ, ਕਿੰਨੇ ਨਾਂ ਇੱਕ ਪੰਕਤੀ 'ਚ ਲਏ ਨੇ। ਹਮਰੇ ਪਿਤਾ ਠਾਕੁਰ ਬ੍ਰਹਮ ਸਵਾਮੀ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਂ ਹੈ। ਫਿਰ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਅਵਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋ ਖੰਡ ਬ੍ਰਹਮ ਦਾ ਹੈ।
ਕਹਿੰਦੇ ਉੱਥੇ ਜਾ ਕੇ ਉੱਪਰ ਜਾ ਕੇ ਜਦੋਂ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾਪ ਹੋਇਆ ਫਿਰ ਸਦੀਵੀ ਅਵਨਾਸੀ ਰਾਜ ਕਹਿੰਦੇ ਪ੍ਰਾਪਤ ਹੋਇਆ ਸਾਨੂੰ। ਇਹ ਹੁਣ ਜਿਉਂਦੇ ਜੀ ਆਪਾਂ ਇਸ ਇਲਾਕੇ ਦੇ ਵਿੱਚੋਂ, ਜੇ ਤਾਂ ਨਿਕਲ ਗਏ ਤਾਂ ਠੀਕ ਹੈ, ਨਹੀਂ ਤਾਂ ਅੰਤਮ ਸਮੇਂ ਧਰਮ ਰਾਏ ਆਏਗਾ ਸਾਨੂੰ ਕਾਲ ਦੇ ਕਿਲੇ ਦੇ ਵਿੱਚੋਂ ਛੁਡਾਉਣ ਵਾਸਤੇ। ਫਿਰ ਧਰਮ ਰਾਏ ਨੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਪੇਸ਼ ਕੀਤਾ, ਕਿਉਂਕਿ ਮਨ ਵੀ ਸੂਖਮ, ਧਰਮ ਰਾਏ ਵੀ ਸੂਖਮ, ਮਾਲਕ ਵੀ ਸੂਖਮ ਪ੍ਰਕਾਸ਼ਮਾਨ ਰੂਪ ਵਿੱਚ, ਅਤੇ ਉੱਥੇ ਕਾਲ ਅਤੇ ਕਾਲ ਦੇ ਦੂਤ ਵੀ ਪਹੁੰਚ ਗਏ, ਉਹ ਵੀ ਸੂਖਮ। ਉਹਨਾਂ ਨੂੰ ਦੇਖ ਕੇ ਕਹਿਣ ਲੱਗਾ, ਕਹਿੰਦਾ ਇਹਨਾਂ ਕਰਕੇ ਕਹਿੰਦਾ ਇਹਨਾਂ ਨੇ ਨਹੀਂ ਮਾਲਕ ਸੱਚੇ ਪਾਤਸ਼ਾਹ ਮੈਨੂੰ ਤੇਰੇ ਤੋਂ ਦੂਰ ਰੱਖਿਆ, ਮੈਨੂੰ ਮਿਲਣ ਨਹੀਂ ਦਿੱਤਾ। ਅਤੇ ਪਰਮਾਤਮਾ ਨੇ ਦੇਖਿਆ ਕਿ ਮੇਰਾ ਬੱਚਾ ਚੁਸਤੀ ਕਰਦਾ, ਜਾਣਦਾ ਤਾਂ ਸਾਰਾ ਕੁਛ ਹੀ ਹੈ, ਮਨ ਜਾਣੇ ਸਭ ਬਾਤ ਜਾਣਤ ਹੀ ਔਗਣ ਕਰੇ, ਕਹਿੰਦੇ ਸਾਰਾ ਪਤਾ ਇਹਨੂੰ ਜਾਣ ਕੇ ਔਗਣ ਕਰਦਾ। ਫਿਰ ਗੁਰਬਾਣੀ ਦੇ ਵਿੱਚ ਉਵੇਂ ਦੱਸਿਆ, ਕਹਿੰਦੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਹੱਸ ਪਏ, ਕੀ ਕਹਿੰਦੇ ਫਿਰ, ਕਹਿੰਦੇ ਪ੍ਰਭ ਹੱਸ ਬੋਲੇ, ਪ੍ਰਭ ਹੱਸ ਬੋਲੇ, ਕੀ ਇਹ ਨਿਆਏ ਸਗਲ ਦੂਤ ਮੇਰੀ ਸੇਵਾ ਲਾਏ, ਤੂੰ ਠਾਕੁਰ ਇਹ ਗ੍ਰਹਿ ਸਭ ਤੇਰਾ, ਤੂੰ ਠਾਕੁਰ, ਠਾਕੁਰ ਕਿਹਨੂੰ ਕਿਹਾ ਜੀ ਇੱਥੇ, ਮਾਲਕ ਨੂੰ, ਜੋ ਆਪਾਂ ਅਰਦਾਸ ਵੇਲੇ ਉੱਠਦੇ ਨਾ, ਤੂੰ ਠਾਕੁਰ ਤੂੰ ਬੇ ਅਰਦਾਸ ਜੀ ਉਹ ਪਿੰਡ ਸਭ ਤੇਰੀ ਰਾਸ, ਕਹਿੰਦੇ ਤੂੰ ਠਾਕੁਰ ਗ੍ਰਹਿ ਸਭ ਤੇਰਾ, ਕਹੋ ਨਾਨਕ ਗੁਰ ਕੀਆ ਨਵੇਰਾ। ਗੁਰੂ ਨੇ ਨਵੇਰਾ ਕਰ ਦਿੱਤਾ ਵੀ ਇਹ ਜਿਹੜੇ ਪੰਜ ਨਾਣੀ ਸੀ, ਜੇ ਤਾਂ ਆਪਾਂ ਜਿਉਂਦੇ ਜੀ ਇਸ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਹਾਂ, ਮਾਲਕ ਨੂੰ ਮਿਲ ਲੈਂਦੇ ਹਾਂ, ਇਹ ਜਿਹੜੇ ਪੰਜ ਨਾਣੀ ਨੇ ਕਾਮ ਕਰੋ ਲੋਭ ਮੋਹ ਅਹੰਕਾਰ, ਅੱਗੇ ਕਾਲ ਦੇ ਨੁਮਾਇੰਦੇ ਬਣ ਕੇ ਆਪਣੇ ਮਨ ਨੂੰ ਮੁੱਲ ਲਾਉਂਦੇ ਸੀ, ਜਦੋਂ ਆਪਾਂ ਭਗਤੀ ਕਰਾਂਗੇ, ਮਾਲਕ ਦੇ ਨੇੜੇ ਹੋ ਜਾਵਾਂਗੇ, ਮਾਲਕ ਨੂੰ ਮਿਲ ਲਾਂਗੇ, ਫਿਰ ਇਹ ਸਾਡੀ ਸੇਵਾ ਵਿੱਚ ਲੱਗ ਜਾਣਗੇ। ਕੀ ਕਰਨਗੇ ਜੀ, ਸਾਡੀ ਸੇਵਾ ਵਿੱਚ ਲੱਗ ਜਾਣ। ਮਹਾਰਾਜ ਗੁਰਬਾਣੀ ਵੀ ਦੱਸਦੇ ਨੇ, ਕਹਿੰਦੇ ਸਗਲ ਜਗਤ ਕੇ ਪੰਜ ਸਿੱਖਦਾਰ, ਰਾਮ ਭਗਤ ਕੇ ਪਾਣੀ ਹਾਰ, ਜਗਤ ਵਾਸਤੇ ਲੇਤੇ ਦਾਨ, ਗੋਬਿੰਦ ਭਗਤ ਕੋ ਕਰੇ ਸਲਾਮ। ਇਹ ਮਾਲਕ ਦੇ ਭਗਤਾਂ ਨੂੰ ਫਿਰ ਸਲਾਮੀ ਕਰਨ ਲੱਗ ਜਾਂਦੇ ਨੇ, ਫਿਰ ਉਹਨਾਂ ਵੱਲ ਹੋ ਜਾਂਦੇ ਨੇ, ਕਿਹਦੇ ਵੱਲ ਹੋ ਜਾਂਦੇ, ਮਨ ਵਾਲੇ ਪਾਸੇ ਆ ਜਾਂਦੇ ਨੇ, ਪਹਿਲਾਂ ਕਾਲ ਵਾਲੇ ਪਾਸੇ ਸੀ ਫਿਰ ਮਨ ਵਾਲੇ ਪਾਸੇ, ਫਿਰ ਜਿੰਨੀ ਲੋੜ ਹੁੰਦੀ ਮਨ ਨੂੰ ਉਨਾ ਕੁ ਇਹਨਾਂ ਨੂੰ ਇਸਤੇਮਾਲ ਕਰਦਾ, ਜਿੰਨੀ ਕੁ ਉਹਨੂੰ ਜ਼ਰੂਰਤ ਹੁੰਦੀ ਹੈ ਉਨਾ ਕੁ ਇਹਨਾਂ ਤੋਂ ਕੰਮ ਲੈਂਦਾ, ਅੱਗੇ ਬਿਨਾਂ ਵਜ੍ਹਾ ਹੀ ਇਹਨਾਂ ਦੇ ਮਗਰ ਲੱਗ ਕੇ ਆਪਦਾ ਵਿਸ਼ਵਾਸਾਂ ਨੂੰ ਚੀਜ਼ ਧੰਨ ਜਿਹੜਾ ਸੀ ਉਹਨੂੰ ਫਜ਼ੂਲ ਖਰਚ ਕਰਦਾ ਸੀ, ਉਹਨੂੰ ਫਜ਼ੂਲ ਖਰਚ ਕਰਦਾ। ਫਜ਼ੂਲ ਖਰਚੀ ਕਿਵੇਂ ਹੁੰਦੀ ਹੈ, ਜਿਵੇਂ ਤੁਸੀਂ ਮੰਨ ਲਓ ਵੀ ਬੱਚੇ ਨੂੰ ਤੁਸੀਂ ਪੈਸੇ ਦਿੱਤੇ ਕੁਛ, ਅਤੇ ਗਿਆ ਬਹੁਤ ਸੌਦਾ ਖਰੀਦ ਲਿਆ, ਅਤੇ ਬੱਚਾ ਪੈਸੇ ਲੈ ਕੇ ਸ਼ਹਿਰ ਚਲਾ ਗਿਆ, ਉੱਥੇ ਉਹਦੀ ਸੁਸਾਇਟੀ ਚੰਗੀ ਨਹੀਂ ਅਤੇ ਗਲਤ ਬੰਦੇ ਮਿਲ ਗਏ ਉਹਨੂੰ ਦੋਸਤ ਮਿੱਤਰ, ਉਹਨਾਂ ਨੇ ਉਹਨਾਂ ਪੈਸਿਆਂ ਦੀ ਸ਼ਰਾਬ ਪੀ ਲਈ, ਮੀਟ ਖਾ ਲਿਆ, ਨਸ਼ੇ ਕਰ ਲਏ, ਅਤੇ ਵਾਪਸ ਬਿਨਾਂ ਪੈਸੇ ਫਜ਼ੂਲ ਖਰਚ ਕਰਕੇ ਜਦੋਂ ਆਇਆ, ਅਤੇ ਸੋਚੋ ਧਿਆਨ ਨਾਲ ਉਹਦੇ ਮਾਂ ਪਿਓ ਦਾ ਮਨ ਖੁਸ਼ ਹੋਏਗਾ ਜੀ, ਦੁਖੀ ਹੋਏਗਾ ਕਿ ਬੱਚਾ ਗਿਆ ਸੀ ਪੈਸੇ ਫਜ਼ੂਲ ਖਰਚਿਆ, ਸੌਦਾ ਵੀ ਨਹੀਂ ਲੈ ਕੇ ਆਇਆ। ਇੱਕ ਬੱਚਾ ਪੈਸੇ ਲੈ ਕੇ ਗਿਆ, ਉਹਨੇ ਤੁਰ ਫਿਰ ਕੇ ਬਾਜ਼ਾਰ ਦੇ ਵਿੱਚ ਰੇਟ ਸੈੱਟ ਕਰਕੇ ਸੌਦਾ ਵਧੀਆ ਕੁਆਲਿਟੀ ਦਾ ਲਿਆ, ਚਾਰ ਪੈਸੇ ਬਚਾ ਕੇ ਲਿਆ ਕੇ ਘਰੇ ਕਹਿੰਦੇ ਜੀ ਆ ਲਓ, ਉਹਨੂੰ ਆਪਾਂ ਕਹਿੰਦੇ ਵੀ ਇਹ ਬੱਚਾ ਅੱਛਾ ਬੱਚਾ। ਇਸੇ ਤਰ੍ਹਾਂ ਜਿਹੜੇ ਬੱਚੇ ਮਾਲਕ ਦਾ ਸਿਮਰਨ ਕਰਦੇ ਨੇ ਅਤੇ ਸਵਾਸਾਂ ਰੂਪੀ ਧਨ ਬਚਾਉਂਦੇ ਨੇ, ਅਤੇ ਸਵਾਸਾਂ ਰੂਪੀ ਧਨ ਦੇ ਬਦਲੇ ਨਾਮ ਧਨ ਲੈਂਦੇ ਨੇ, ਮਾਲਕ ਦਿੰਦਾ ਹੈ ਸਤਿਗੁਰ ਸਿੱਖ ਉਹ ਨਾਮ ਧਨ ਦੇ ਗੁਰਪ੍ਰਾ ਸਿੱਖ ਵਡਭਾਗੀ ਹੈ, ਉਸ ਬੱਚੇ ਨੂੰ ਕਹਿੰਦੇ ਨੇ ਇਹ ਗੁਰਮੁਖ ਆ, ਉਹਨੂੰ ਕੀ ਕਹਿੰਦੇ ਜੀ, ਇਹ ਮਨ ਬੱਚਾ ਗੁਰਮੁਖ ਆ। ਅਤੇ ਜਿਹੜਾ ਸਿਮਰਨ ਨਹੀਂ ਕਰਦਾ, ਬਾਣੀ ਨੂੰ ਨਹੀਂ ਵਿਚਾਰਦਾ ਪੜ੍ਹ ਕੇ, ਅਤੇ ਚੁਗਲੀ ਦੇ ਪਿਆ ਦੁਖਦਾ ਈਰਖਾ ਨਫ਼ਰਤ 'ਚ ਹਉਮੈ 'ਚ ਜੀਵਨ ਬਤੀਤ ਕਰਦਾ, ਅਤੇ ਵਿਸ਼ਵਾਸਾਂ ਰੂਪੀ ਪੂੰਜੀ ਫਜ਼ੂਲ ਖਰਚ ਹੋ ਜਾਂਦੀ ਹੈ ਜਦੋਂ ਹਉਮੈ ਕਰਦੇ ਹਾਂ, ਚੁਗਲੀ ਨਿੰਦਿਆ ਕਰਦੇ ਹਾਂ, ਦੁਖਦਾ ਕਰਦੇ ਹਾਂ ਜਿਸੇ ਨਾਲ, ਅਤੇ ਫਿਰ ਮਾਲਕ ਦਾ ਜਿਹੜਾ ਉਹ ਮਨ ਬੱਚਾ ਉਹਨੂੰ ਫਿਰ ਕਹਿੰਦੇ ਨੇ ਇਹ ਬੱਚਾ ਮਨਮੁੱਖ ਆ। ਇਹ ਕੌਣ ਹੈ ਜੀ, ਮਨਮੁੱਖ, ਆਪਦੀ ਮਰਜ਼ੀ ਕਰਦਾ, ਮਨਮੁੱਖ ਕੀ ਕਰਦਾ ਜੀ, ਆਪਦੀ ਮਰਜ਼ੀ ਕਰਦਾ, ਗੁਰਮੁੱਖ ਆਪਦੀ ਮਰਜ਼ੀ ਨਹੀਂ ਕਹਿੰਦਾ, ਗੁਰੂ ਦੀ ਮੱਤ ਦੁਆਰਾ ਜੀਵਨ ਜਿਉਂਦਾ। ਅਤੇ ਫਿਰ ਹੁਣ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਵੀ ਇਹ ਜੋ ਸੰਸਾਰ ਦੀ ਰਚਨਾ ਕੀਤੀ ਮਾਲਕ ਨੇ, ਇਹ ਮਾਲਕ ਨੇ ਪਸਾਰਾ ਕੀਤਾ, ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੈ ਤਿੰਨ ਨਾਮ ਰਤਨ ਪਾਇਆ, ਗੁਰਮੁਖ ਲਾਧਾ ਮ
ਮਨਮੁਖ ਗੁਰਮੁਖ ਜਿਹੜੇ ਨੇ ਉਹ ਰਤਨ ਲੱਭ ਲੈਂਦੇ ਨੇ ਤੇ ਮਨਮੁਖ ਮੌਕਾ ਗੁਆ ਕੇ ਚਲੇ ਜਾਂਦੇ। ਗੁਰਮੁਖ ਲਾਦਾ ਮਨਮੁਖ ਗੁਆਇਆ, ਤੁਸੀਂ ਆਪ ਵੀ ਛੋੜਿਆ ਆਪ ਮਿਲਾਇਆ। ਦੋ ਦਰਿਆਓ ਸਭ ਕੁਝ ਹੀ ਹਨ, ਕੁਝ ਵੀ ਦੂਜਾ ਕੋਈ ਨਾ। ਜੀਵ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸਹਿਯੋਗੀ ਮੇਲ। ਜਿਸ ਨੂੰ ਤੂੰ ਜਨਾਏ ਸੋਈ ਜਨ ਜਾਣੇ, ਹਰ ਗੁਣ ਸਦ ਹੀ ਜਿਨ ਹਰ ਸੇਵਿਆ ਤੈਨੂੰ ਸੁੱਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਕਹਿੰਦੇ ਤਾਲੀ ਦੀ ਲੋੜ ਨਹੀਂ, ਕਹਿੰਦੇ ਤੁਸੀਂ ਮਾਲਕ ਦਾ ਸਿਮਰਨ ਕਰੋ, ਸਹਿਜੇ ਹੀ ਨਾਮ ਵਿੱਚ ਸਮਾ ਜਾਓ। ਅਤੇ ਜਦੋਂ ਨਾਮ ਵਿੱਚ ਸਮਾ ਲਉਂਗੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਪ੍ਰਕਾਸ਼ ਹੋਏਗਾ ਅਤੇ ਪ੍ਰਕਾਸ਼ ਦੇ ਵਿੱਚ ਚਲੇ ਜਾਓਗੇ, ਅਕਾਲ ਪੁਰਖ ਵਾਹਿਗੁਰੂ ਜੀ ਨਾਲ ਮਿਲਾਪ ਹੋ ਜਾਏਗਾ। ਹੁਣ ਆਪਾਂ ਨੂੰ ਇਹ ਗੁਰਬਾਣੀ ਦੇ ਵਿੱਚ ਦੱਸਿਆ ਗਿਆ, ਕਹਿੰਦੇ ਤੁਸੀਂ ਜਦੋਂ ਮਾਲਕ ਨੂੰ ਪਛਾਣ ਲਓਗੇ, ਸਫਲ ਹੋ, ਤੁਸੀਂ ਆਪਣੇ ਆਪ ਦੀ ਪਛਾਣ। ਨਾਨਕ ਗੁਰਮੁਖ ਆਪ ਪਛਾਣੇ, ਨਾਨਕ ਗੁਰਮੁਖ ਆਪ ਪਛਾਣੇ, ਪ੍ਰਭ ਜੈਸੇ ਅਵਨਾਸੀ। ਇਹ ਨਾਲ ਹੀ ਇਹਦੇ ਪ੍ਰਤਾਏ ਸ਼ਬਦ ਲਿਖਿਆ, ਕਹਿੰਦੇ ਜਬ ਨਾਚੀ, ਕਹਿੰਦੇ ਜਦੋਂ ਨੱਚਣ ਹੀ ਲੱਗ ਗਏ ਫਿਰ ਕਹਿੰਦੇ ਘੁੰਡ ਗਾਹਦਾ ਹੈ ਨਾ। ਉਹਦੇ ਬੜਾ ਸੋਹਣਾ ਸ਼ਬਦ ਗੁਰੂ ਮਹਾਰਾਜ ਨੇ ਬਾਣੀ ਵਿੱਚ ਦੱਸਿਆ, ਗੁਰੂ ਨਾਨਕ ਦੇਵ ਕਹਿੰਦੇ ਜਬ ਨਾਚੀ ਤਬ ਗੂੰਗਟ ਕੈਸਾ, ਜਬ ਨਾਚੀ ਤਬ ਗੂੰਗਟ ਕੈਸਾ, ਮਟਕੀ ਫੋੜ ਨਰਾਰੀ। ਵੀ ਇਹ ਜਿਹੜਾ ਭਰਮ ਦਾ ਭੁਲੇਖਾ ਹੈ ਇਸ ਨੂੰ ਤੋੜ ਦਿਓ ਅਤੇ ਮਾਲਕ ਦੇ ਸਨਮੁਖ ਹੋ ਜਾਓ। ਨਾਨਕ ਆਪੇ ਆਪ ਪਛਾਣੈ, ਨਾਨਕ ਆਪੇ ਆਪ ਪਛਾਣੈ, ਗੁਰਮੁਖ ਤੱਤ ਵਿਚਾਰੇ। ਕਹਿੰਦੇ ਜਦੋਂ ਫਿਰ ਉਹ ਵਿਚਾਰ ਲੈਂਦੇ ਨੇ ਤਾਂ ਤੱਤ ਇੱਥੇ ਮਾਲਕ ਨੂੰ ਕਿਹਾ ਗਿਆ। ਤੱਤ ਕਿਹਨੂੰ ਕਿਹਾ ਗਿਆ ਜੀ? ਮਾਲਕ। ਅਤੇ ਮਾਲਕ ਨਾਲ ਮਿਲਾਪ ਕਰ ਲੈਂਦੇ। ਅਤੇ ਕਿਸ ਰੂਪ ਵਿੱਚ ਮਾਲਕ ਨਾਲ ਮਿਲਾਪ ਹੋਵੇਗਾ? ਕਹਿੰਦੇ ਮਹਾਰਾਜ ਗੁਰਬਾਣੀ ਦੇ ਵਿੱਚ ਦੱਸਦੇ ਨੇ, ਕਹਿੰਦੇ ਜੋ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਦਾ ਸ਼ਬਦ ਹੈ, ਕਹਿੰਦੇ ਬੋਲੇ ਗੋਪੀ ਚੰਦ ਸਤ ਸਰੂਪ, ਬੋਲੇ ਗੋਪੀ ਚੰਦ ਸਤ ਸਰੂਪ, ਪਰਮ ਤੱਤ ਮੈਂ ਰੇਖਨਾ ਰੂਪ। ਕਹਿੰਦੇ ਉਸ ਪਰਮ ਤੱਤ ਦਾ ਕੋਈ ਰੂਪ ਨਹੀਂ ਹੈ, ਰੇਖ ਨਹੀਂ ਹੈ। ਕਹਿੰਦੇ ਤੁਸੀਂ ਉਸ ਮਾਲਕ ਨੂੰ ਮਿਲੋਗੇ ਜਿਹਦਾ ਕੋਈ ਰੂਪ ਰੰਗ ਨਹੀਂ ਹੈ, ਜਿਹਦਾ ਕੋਈ ਰੂਪ ਰੰਗ ਨਹੀਂ ਹੈ। ਜੇ ਆਪਾਂ ਉਹਨੂੰ ਮਿਲਣਾ ਚਾਹੁੰਦੇ ਹਾਂ ਤਾਂ ਸਾਨੂੰ ਧਿਆਨ ਵੀ ਉੱਥੇ ਹੀ ਲਾਉਣਾ ਪਏਗਾ ਜਿਹਦਾ ਕੋਈ ਰੂਪ ਰੰਗ ਨਹੀਂ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੈ, ਇੱਥੇ ਤਿੰਨ ਤਰ੍ਹਾਂ ਆਪਾਂ ਧਿਆਨ ਲਾਉਣਾ। ਸ਼ੁਰੂਆਤ ਸਾਨੂੰ ਦੱਸਿਆ ਗਿਆ ਕਿ ਜੇ ਤੁਸੀਂ ਮਾਲਕ ਦੀ ਆਵਾਜ਼ ਸੁਣਨੀ ਚਾਹੁੰਦੇ ਹੋ, ਅਕਾਲ ਪੁਰਖ ਵਾਹਿਗੁਰੂ ਜੀ ਦੀ ਆਵਾਜ਼ ਪਛਾਣਨੀ ਚਾਹੁੰਦੇ ਹੋ, ਕਹਿੰਦੇ ਪਹਿਲਾਂ ਆਪਦੀ ਆਵਾਜ਼ ਸੁਣੋ। ਪਹਿਲਾਂ ਆਪਣੇ ਮੁੱਖ ਵਿੱਚ ਉਚਾਰਨ ਕੀਤਾ ਹੋਇਆ ਵਾਹੇ ਅਤੇ ਗੁਰੂ ਦਾ ਸ਼ਬਦ ਆਪਦੇ ਕੰਨਾਂ ਨਾਲ ਸੁਣੋ। ਜਦੋਂ ਆਪਾਂ ਆਪਦੀ ਆਵਾਜ਼ ਸੁਣਦੇ ਹਾਂ ਇਹਨੂੰ ਕਹਿੰਦੇ ਨੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਪਹਿਲਾਂ ਤਾਂ ਆਪਾਂ ਧੁਨ ਵਿੱਚ ਧਿਆਨ ਰੱਖਣਾ ਹੈ। ਧੁਨ ਕਿਹਨੂੰ ਕਹਿੰਦੇ ਜੀ? ਆਪਣੀ ਆਵਾਜ਼ ਨੂੰ। ਦੂਸਰਾ ਕਿੱਥੇ ਧਿਆਨ ਰੱਖਣਾ? ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿਹੜੇ ਮੁੱਖ ਦੀ ਆਵਾਜ਼ ਹੈ ਦੂਜੇ ਨੰਬਰ 'ਤੇ, ਉਹਦੇ 'ਚ ਧਿਆਨ ਲਾਉਣਾ। ਉਹਦੇ ਵਿੱਚ ਧਿਆਨ ਕਿਵੇਂ ਲੱਗੇਗਾ? ਜੇ ਤੁਸੀਂ ਇੱਥੇ ਵਾਹਿਗੁਰੂ ਗੁਰਮੰਤਰ ਨਹੀਂ ਬੋਲਣਾ, ਜਦੋਂ ਅਨਹਦ ਧੁਨ ਨੂੰ ਸੁਣਨਾ, ਸਿਰਫ ਉਹ ਧੁਨੀ ਨੂੰ ਸੁਣਨਾ, ਤੇਰਾ ਮੁੱਖ ਸੁਹਾਵਾ ਜੀ ਉਹ ਸਹਿਜ ਧੁਨ ਬਣ, ਫਿਰ ਉਹਦੇ ਵਿੱਚ ਧਿਆਨ ਲਾਉਣਾ ਤੁਸੀਂ। ਉਹਦੇ ਵਿੱਚ ਜਦੋਂ ਧਿਆਨ ਲਾਉਣਾ, ਉਹ ਧਿਆਨ ਲਾ ਕੇ ਕਿੱਥੇ ਸੁਣਨਾ ਤੁਸੀਂ? ਉਦੋਂ ਮਨ ਦਾ ਆਸਣ ਤੁਸੀਂ ਇੱਥੇ ਲਵਾਉਣਾ ਉੱਪਰ, ਅਤੇ ਕੰਨਾਂ ਦੁਆਰਾ ਉਸ ਸਾਊਂਡ ਨੂੰ, ਉਸ ਧੁਨੀ ਨੂੰ ਸੁਣਨਾ। ਇਸ ਧੁਨ ਨੂੰ ਤੁਸੀਂ ਸੁਣਨਾ ਦਸਵੇਂ ਦੁਆਰ ਦੇ ਵਿੱਚ ਬਹਿ ਕੇ। ਕਿੱਥੇ ਸੁਣਨਾ ਜੀ? ਦਸਵੇਂ ਦੁਆਰ ਸੈਂਟਰ ਹੋ ਕੇ ਸੁਣਨਾ, ਕਿਉਂਕਿ ਦਸਵੇਂ ਦੁਆਰ ਦੇ ਵਿੱਚ ਲਗਾਤਾਰ ਅਨਹਦ ਸ਼ਬਦ ਚੱਲਦਾ ਅਤੇ ਅੰਮ੍ਰਿਤ ਰਸ ਚੁੰਦਾ। ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਬਾਣੀ ਵਿੱਚ ਫਰਮਾ ਰਹੇ ਨੇ, ਕਹਿੰਦੇ ਅਦਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਗਤ ਕਥਾਇਆ, ਅਨਹਦ ਸ਼ਬਦ ਦਸਮ ਦੁਆਰ ਵੱਜੋ ਤੇ ਅੰਮ੍ਰਿਤ ਨਾਮ ਚੁਆਇਆ। ਕਹਿੰਦੇ ਦਸਵੇਂ ਦੁਆਰ ਦੇ ਵਿੱਚ ਅਨਹਦ ਸ਼ਬਦ ਚੱਲਦੇ ਨੇ, ਜੋ ਉੱਥੋਂ ਅੰਮ੍ਰਿਤ ਚੁੰਦਾ, ਜੋ ਸਾਡੇ ਮਨ ਦੀ ਖੁਰਾਕ ਹੈ, ਜੋ ਮਨ ਨੂੰ ਮਿਲਦੀ। ਤੇ ਹੁਣ ਗੁਰਮੁਖ ਪਿਆਰੋ ਤੀਸਰਾ ਧਿਆਨ, ਅਨਹਦ ਸ਼ਬਦ ਤੋਂ ਅੱਗੇ ਧਿਆਨ ਕਿਹਦੇ 'ਚ ਰੱਖਣਾ? ਆਪਾਂ ਇੱਥੇ ਕਈਆਂ ਨੂੰ ਆਕਾਰ ਦਿਸਦੇ ਨੇ ਸੁਖ ਮੰਗਾ,
ਅਸੀਂ ਕਿਸੇ ਸੁਪਰਕਾਰ ਨੂੰ ਨਹੀਂ ਦੇਖਣਾ, ਅਸੀਂ ਕਿਸੇ ਨੂੰ ਨਹੀਂ ਦੇਖਣਾ। ਕ੍ਰਿਸ਼ਮਾਨ ਆਕਾਰ, ਸੂਖਮ ਆਕਾਰ ਕੋਈ ਵੀ ਸਾਨੂੰ ਦੇਖਦਾ ਸੀ ਉਹਦੇ ਵਿੱਚ ਧਿਆਨ ਦੇਣਾ। ਇੱਥੋਂ ਤੱਕ ਕਿ ਜੇ ਸਾਨੂੰ ਆਕਾਰ ਸਾਡੇ ਗੁਰੂ ਦਾ, ਸਾਡੇ ਟੀਚਰ ਦਾ ਕੋਈ ਵੀ ਆਕਾਰ ਦਿਸਦਾ, ਅਸੀਂ ਉਹਨੂੰ ਦੇਖ ਲਓ, ਮਿਲ ਲਓ, ਧਿਆਨ ਸਿੱਧਾ ਨਿਰੰਕਾਰ ਵਿੱਚ ਲਾਉਣਾ। ਕਿਹਦੇ ਵਿੱਚ ਲਾਉਣਾ? ਧਿਆਨ ਸਿੱਧਾ ਸੱਚ ਵਿੱਚ ਲਾਉਣਾ। ਅਤੇ ਸੱਚ ਦਾ ਸਰੂਪ ਪ੍ਰਕਾਸ਼ ਹੈ ਜੀ। ਸੱਚ ਕਿਸ ਤਰ੍ਹਾਂ ਦੇ ਨੇ? ਪ੍ਰਕਾਸ਼ਮਾਨ ਰੂਪ। ਅਤੇ ਉਹ ਜਦੋਂ ਪ੍ਰਕਾਸ਼ ਹੋ ਜਾਏਗਾ, ਤੁਸੀਂ ਉਸ ਪ੍ਰਕਾਸ਼ ਨੂੰ ਦੇਖ ਰਹੇ ਹੋ, ਅਤੇ ਸਮਝ ਲਓ ਤੁਹਾਡੇ ਮਨ ਦਾ ਧਿਆਨ ਉਹਦੇ ਵਿੱਚ ਸੱਚ ਵਿੱਚ ਲੱਗਾ ਹੋਇਆ। ਅਤੇ ਜੇ ਨਹੀਂ ਦਿਸਦਾ ਤਾਂ ਸਮਝ ਲਓ ਧਿਆਨ ਨਹੀਂ ਲੱਗਾ ਹੋਇਆ। ਹੁਣ ਸਮਝ ਗਏ ਜੀ? ਤਿੰਨ ਤਰ੍ਹਾਂ ਧਿਆਨ। ਪਹਿਲਾਂ ਆਪਣੀ ਆਵਾਜ਼ ਵਿੱਚ ਧਿਆਨ, ਫਿਰ ਮਾਲਕ ਦੀ ਆਵਾਜ਼ ਵਿੱਚ ਧਿਆਨ, ਅਤੇ ਤੀਜਾ ਸਿੱਧਾ ਹੀ ਨਿਰੰਕਾਰ ਵਿੱਚ ਧਿਆਨ, ਸਤਿਗੁਰ ਦੇ ਵਿੱਚ ਧਿਆਨ। ਠੀਕ ਹੈ ਜੀ? ਇਹ ਤਿੰਨੇ ਸਟੈਪ। ਇਹਨਾਂ ਤਿੰਨਾਂ ਸਟੈਪਾਂ ਨੂੰ ਆਪਾਂ ਸਮਝਾਉਣ ਦੇ ਲਈ ਇਹਨੂੰ ਵਲ ਪਾ ਕੇ ਜਿੰਨਾ ਮਰਜ਼ੀ ਲੰਬਾ ਲੈ ਲਈਏ, ਹਾਂਜੀ, ਜਿੰਨਾ ਮਰਜ਼ੀ ਸਮਾਂ ਲਾ ਲਈਏ, ਅਤੇ ਜੇ ਸਮਝ ਲਈਏ ਤਾਂ ਛੇ ਛੇਤੀ ਸਮਝ ਆਉਂਦੇ ਨੇ। ਕਹਿੰਦੇ ਮਨ ਸਮਝਾਵਣ ਕਾਰਨੇ, ਮਨ ਸਮਝਾਵਣ ਕਾਰਨੇ ਕਸ਼ੁਕ ਪੜੀਏ ਗਿਆਨ। ਅਤੇ ਕਹਿੰਦੇ ਮਨ ਨੂੰ ਸਮਝਾਉਣਾ ਹੈ, ਜਿੰਨੀ ਕੁ ਲੋੜ ਉਹਨਾਂ ਅੱਗੇ ਗਿਆਨ ਲੈ ਲਓ। ਅਤੇ ਗਿਆਨ ਤਾਂ ਬਹੁਤ ਸਾਰਾ, ਕੋਈ ਕਸਰ ਛੱਡੀ ਨਹੀਂ ਗੁਰੂ ਸਾਹਿਬਾਨ ਜੀ ਨੇ ਅਤੇ ਭਗਤਾਂ ਨੇ, ਕਿਸੇ ਪਾਸੇ ਨਹੀਂ ਛੱਡੀ। ਪਰ ਆਪਾਂ ਉਹਨਾਂ ਅੱਗੇ ਗਿਆਨ ਲੈ ਕੇ ਸਿੱਧਾ ਸੱਚ ਨਾਲ ਸਿੱਧੇ ਪਿਆਰ ਪਾਓ। ਉਹ ਪਿਆਰ ਰੋਜ਼ ਪਾਓ, ਹਰ ਰੋਜ਼ ਹਰ ਵਕਤ ਪਿਆਰ ਪਾਓ। ਅਤੇ ਉਹ ਪਿਆਰ ਪਏਗਾ ਦੇਖ ਦੇਖ ਕੇ। ਕਿਵੇਂ ਪਿਆਰ ਪਏਗਾ ਜੀ? ਦੇਖ ਦੇਖ ਕੇ। ਇਸ ਕਰਕੇ ਮਹਾਰਾਜ ਕਹਿੰਦੇ ਹਰ ਭਗਤ ਹਰ ਕਾ ਪਿਆਰ ਹੈ, ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮੁਖ ਕਰੇ ਵਿਚਾਰ। ਕਹਿੰਦੇ ਜੇ ਗੁਰਮੁਖ ਬੈਠ ਕੇ ਵਿਚਾਰ ਕਰਨ, ਅਤੇ ਹਰੀ ਦੀ ਭਗਤੀ ਕੀ ਹੈ ਜੀ? ਸਿਰਫ ਪਿਆਰ। ਅਤੇ ਪਿਆਰ ਕਦੋਂ ਪਊਗਾ? ਕਿਹਦੇ ਨਾਲ? ਜਿਹਦੇ ਨਾਲ ਆਪਣਾ ਪਿਆਰ ਪੈਂਦਾ ਉਹਨੂੰ ਆਪਾਂ ਦੇਖਿਆ ਹੁੰਦਾ, ਉਹਨੂੰ ਆਪਾਂ ਦੇਖ ਲੈਂਦੇ ਹਾਂ, ਫੋਟੋ ਦੇਖ ਲੈਂਦੇ ਹਾਂ। ਜਿਵੇਂ ਹੁਣ ਧੀਆਂ ਪੁੱਤ ਦੂਰ ਚਲੇ ਜਾਣਾ, ਆਪਾਂ ਨੂੰ ਪਤਾ ਹੁੰਦਾ ਆਪਣਾ ਬੱਚੇ ਨਾਲ ਪਿਆਰ ਪੈ ਜਾਂਦਾ, ਦੋਸਤ ਮਿੱਤਰ ਨਾਲ ਪਿਆਰ ਪੈ ਜਾਂਦਾ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਦੋਂ ਆਪਾਂ ਦੇਖਾਂਗੇ ਤਾਂ ਸਾਡਾ ਉਹਦੇ ਨਾਲ ਪਿਆਰ ਪਏਗਾ। ਅਤੇ ਫਿਰ ਜਦੋਂ ਤੁਸੀਂ ਦੇਖ ਲਓਗੇ, ਫਿਰ ਤੁਸੀਂ ਇਹ ਮਹਿਸੂਸ ਕਰੋਗੇ ਵੀ ਸੱਚੇ ਪਾਤਸ਼ਾਹ ਵੀ ਤੂੰ ਤਾਂ ਹਰ ਜਗ੍ਹਾ ਮੌਜੂਦ ਆ, ਤੂੰ ਹਰ ਜਗ੍ਹਾ ਦੇ ਵਿੱਚ ਛਾਇਆ ਹੋਇਆ, ਹਰ ਥਾਂ ਪਿਆ। ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਹੈਗਾ? ਅਤੇ ਫਿਰ ਤੁਸੀਂ ਜਿੱਥੇ ਵੀ ਬੈਠੇ ਹੋ ਉੱਥੇ ਬੈਠ ਕੇ ਤੁਸੀਂ ਉਹਨੂੰ ਦੇਖ ਸਕਦੇ। ਜੋ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਤੂੰ ਅਕਾਲ ਪੁਰਖ, ਤੂੰ ਅਕਾਲ ਪੁਰਖ ਅਗੰਮ ਰਵਿਆ ਸਭ ਥਾਈਂ। ਕਹਿੰਦੇ ਤੂੰ ਅਕਾਲ ਪੁਰਖ ਹੈ, ਅਗੰਮ ਹੈ, ਹਰ ਜਗ੍ਹਾ ਦੇ ਵਿੱਚ ਤੂੰ ਰਮਿਆ ਹੋਇਆ। ਅਤੇ ਆਪਾਂ ਪ੍ਰੈਕਟੀਕਲ ਕਰਨਾ, ਆਪਾਂ ਹਰ ਜਗ੍ਹਾ 'ਤੇ ਉਹਨੂੰ ਦੇਖਣਾ, ਹਰ ਜਗ੍ਹਾ 'ਤੇ ਦੇਖਣਾ। ਅਤੇ ਇਹ ਜਿਵੇਂ ਜਿਵੇਂ ਤੁਸੀਂ ਗਿਆਨ ਗੁਰਬਾਣੀ ਦਾ ਜਿਹੜਾ ਗਿਆਨ ਹੈ ਇਹ ਵੀ ਧਿਆਨ ਦੁਆਰਾ ਮਿਲਦਾ, ਗਿਆਨ ਵੀ ਧਿਆਨ ਦੁਆਰਾ ਮਿਲਦਾ। ਅਤੇ ਜਦੋਂ ਆਪਾਂ ਤ੍ਰੈਗੁਣਾਂ ਦੇ ਵਿੱਚ ਜਾਂਦੇ ਹਾਂ ਉਹ ਵੀ ਧਿਆਨ ਦੁਆਰਾ ਹੀ ਜਾਂਦੇ ਹਾਂ। ਤ੍ਰੈਗੁਣ ਵਿੱਚ ਵੀ ਕਿਵੇਂ ਜਾਂਦੇ ਜੀ? ਆਪਾਂ ਧਿਆਨ ਦੁਆਰਾ, ਅਤੇ ਗਿਆਨ ਵੀ ਲੈਣਾ ਧਿਆਨ ਦੁਆਰਾ, ਅਤੇ ਪਰਮਾਤਮਾ ਨੂੰ ਵੀ ਮਿਲਣਾ ਧਿਆਨ ਦੁਆਰਾ। ਅਤੇ ਆਓ ਫਿਰ ਆਪਾਂ ਪਹਿਲਾਂ ਧਿਆਨ ਵਾਹਿਗੁਰੂ ਗੁਰਮੰਤਰ ਸ਼ਬਦ ਦੀ ਧੁਨ ਵਿੱਚ ਧਿਆਨ ਲਾ ਕੇ ਸਿਮਰਨ ਕਰੀਏ। ਹੌਲੀ ਹੌਲੀ ਤੇਜ਼ ਹੋ ਜਾਣਾ, ਤੇਜ਼ ਤੋਂ ਸਲੋ ਹੋ ਜਾਣਾ, ਅਤੇ ਸਟੈਪ ਤੁਸੀਂ ਸਾਰਿਆਂ ਨੇ ਸਮਝੇ ਹੋਏ ਨੇ। ਆਪਾਂ ਤਿੰਨ ਸਟੈਪ ਬਣਾ ਕੇ ਚੱਲਦੇ ਹਾਂ। ਉੱਪਰ ਮਾਲਕ, ਠੀਕ ਹੈ, ਆਹ ਦਸਵੇਂ ਦੁਆਰ ਦਾ ਏਰੀਆ, ਇੱਥੇ ਮਨ ਜਦੋਂ ਲੋਕ ਵਿੱਚ ਆਉਂਦਾ, ਲੋਕ ਵਿੱਚ ਆਉਂਦਾ ਕਿੱਥੇ ਆਉਂਦਾ ਜੀ? ਨੇਤਰਾਂ 'ਚ ਆਉਂਦਾ। ਇੱਥੋਂ ਆਪਾਂ ਇਹਨੂੰ ਫਿਰ ਥੱਲੇ ਤਾਂ ਦੇਖਦੇ ਹਾਂ, ਉੱਪਰ ਨਹੀਂ ਚੱਲੀ ਦਿਖਾਇਆ। ਇੱਥੇ ਆਉਂਦੇ ਨੂੰ ਫਿਰ ਆਪਾਂ ਇੱਥੇ ਨਿਉਂ ਰੱਖ ਕੇ ਫਿਰ ਉੱਪਰ ਲੈ ਕੇ ਜਾਣਾ, ਦਸਵੇਂ ਦੁਆਰ 'ਚ, ਫਿਰ ਦਸਵੇਂ ਆਕਾਸ਼ ਦੇ ਵਿੱਚ ਲੈ ਕੇ ਜਾਣਾ। ਦਸਵਾਂ ਆਕਾਸ਼ ਇਹ ਮੰਡਲ ਜੋ ਹੈ ਇਹ ਆਪਣੇ ਲਈ ਜੇ ਦੇਖਣਾ ਹੋਵੇ ਤਾਂ ਧਰਤੀ ਤੋਂ ਆਕਾਸ਼ ਤੱਕ ਇਹ ਦਸਵਾਂ ਆਕਾਸ਼ ਹੀ ਹੈ। ਪਰ ਇਹਨੂੰ ਦੇਖਣ ਦੇ ਲਈ ਧਿਆਨ ਕਿੱਥੋਂ ਦੀ ਲਾਉਣਾ ਪਏਗਾ ਜੀ? ਉੱਪਰ ਦੀ ਧਿਆਨ ਲਾਉਣਾ, ਇੱਥੋਂ ਦੀ ਧਿਆਨ, ਇੱਥੋਂ ਦੀ ਧਿਆਨ ਲਾ ਕੇ ਸਾਹਮਣੇ ਦੇਖਣਾ, ਮਹਿਸੂਸ ਕਰਨਾ ਕਿ ਮੈਂ ਇੱਥੋਂ ਦੀ ਉੱਪਰ ਦੀ ਦੇਖ ਰਿਹਾ। ਅੱਖਾਂ ਚੜ੍ਹਾ ਕੇ ਨਿਜ਼ਾਮ ਦੇਖਣਾ, ਸਿਰਫ ਖਿਆਲ ਰੱਖ ਕੇ ਆਇਆ ਅਤੇ ਸਾਹਮਣੇ ਦੇਖਣਾ। ਠੀਕ ਹੈ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵਿਧੀ ਦਾ ਕਿ ਜਦੋਂ ਆਪਾਂ ਨੇਤਰ ਬੰਦ ਕਰਦੇ ਹਾਂ ਅਤੇ ਕਿੱਥੇ ਦੇਖਦੇ ਹਾਂ ਜੀ? ਆਪਾਂ
ਨੇਤਰ ਬੰਦ ਕਰਕੇ ਸਰੀਰ ਤੋਂ ਵੱਖ ਹੋ ਜਾਣਾ ਪਹਿਲਾਂ ਹੀ ਅਤੇ ਇੱਥੋਂ ਆਪਾਂ ਅੱਗੇ ਆ ਜਾਂਦੇ ਹਾਂ। ਠੀਕ ਹੈ ਜੀ, ਲੱਗੀ ਸਮਝ ਜੀ ਸਾਰੇ? ਜਿਨ੍ਹਾਂ ਨੂੰ ਨਹੀਂ ਸਮਝ ਲੱਗੀ ਤਾਂ ਪੁੱਛ ਲਿਓ। ਮਤਲਬ ਕਿ ਸਰੀਰ ਪਿੱਛੇ ਰਹਿ ਗਿਆ, ਮਨ ਆ ਸਰੀਰ ਨਹੀਂ ਹੈ, ਅਤੇ ਆਪਾਂ ਮਨ ਨੂੰ ਅੱਗੇ ਲੈ ਗਏ। ਠੀਕ ਹੈ ਜੀ, ਇੱਥੇ ਇਹਦਾ ਆਸਣ ਲਵਾ ਲਓ ਅਤੇ ਰਸਨਾ ਨੂੰ ਜਪਣ ਲਾ ਦਿਓ ਅਤੇ ਕੰਨਾਂ ਨੂੰ ਸੁਣ ਲਾ ਦਿਓ। ਅੰਤਰ ਗੁਰੂ ਆਰਾਧਨਾ ਦੇਵਾ ਜਪ ਕਰੋ ਨਾਉ ਨੇਤਰੀ ਸਤਿਗੁਰ ਵੇਖਣਾ। ਅੱਗੇ ਆਪਾਂ ਨੇਤਰਾਂ ਨੂੰ ਛੱਡ ਜਾਂਦੇ ਸੀ, ਹੁਣ ਆਪਾਂ ਨਾਲ ਹੀ ਨੇਤਰਾਂ ਵਾਲਾ ਵੀ ਕਵਰ ਕਰ ਲੈਣਾ। ਠੀਕ ਹੈ, ਤਿੰਨੇ ਪੁਆਇੰਟ ਟੱਚ ਹੋ ਜਾਣਗੇ, ਫਿਰ ਮਨ ਇੱਧਰ ਉੱਧਰ ਨਹੀਂ ਜਾਏਗਾ। ਠੀਕ ਹੈ, ਲਾਗੀ ਸਮਝ ਜੀ ਸਾਰਿਆਂ ਨੂੰ? ਆਓ ਫਿਰ ਨੇਤਰ ਬੰਦ ਕਰ ਲਈਏ, ਸਿਮਰਨ ਕਰੀਏ ਸ਼ੁਰੂ। ਹਾਂਜੀ, ਨੇਤਰ ਬੰਦ ਕਰਕੇ ਦੇਖ ਲਿਆ ਜੀ? ਹਾਂਜੀ, ਕਰ ਲਏ ਜੀ ਨੇਤਰ ਬੰਦ ਸਾਰੇ? ਹਾਂਜੀ, ਕਰੋ ਸ਼ੁਰੂ। ਵਾਹਿਗੁਰੂ, ਵਾਹਿਗੁਰੂ।
ਰੱਖਣੀਆਂ ਨੇ ਖਿਆਲ ਮੱਥੇ ਦੇ ਸਾਹਮਣੇ ਲੈ ਕੇ ਇੱਥੇ ਥੋੜ੍ਹਾ ਥੋੜ੍ਹਾ ਸਾਹ ਰੋਕ ਰੋਕ ਕੇ ਛੱਡੀ ਚੱਲੋ ਸਰੀਰ ਬਿਲਕੁਲ ਨਹੀਂ ਹਿਲਾਉਣਾ
ਉਪਰੋਂ ਨੇਤਰਾਂ ਦੇ ਵਿੱਚ ਅੱਖਾਂ ਖੁੱਲਣੀਆਂ ਨੇ ਅੱਖਾਂ ਬੰਦ ਨੇ ਅੱਖਾਂ ਖੁੱਲਣੀਆਂ ਨੇ ਜਿੱਥੇ ਅੱਖਾਂ ਖੋਲਣ ਦਾ ਆਪਾਂ ਨੂੰ ਪਤਾ ਲੱਗਦਾ ਵੀ ਖੋਲਣ ਲੱਗੀਆਂ ਇੱਥੇ ਗੌਰ ਨਾਲ ਦੇਖੋ ਚਲੋ ਅੱਖਾਂ ਨੂੰ ਥੋੜ੍ਹਾ ਜਿਹਾ ਹੋਰ ਖੋਲ ਲਓ ਪਲਕਾਂ ਨੂੰ ਖੋਲੋ ਥੋੜ੍ਹਾ ਹਾਂਜੀ ਖੋਲਦੇ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਗੁਰਮੁਖ ਪਿਆਰ ਆਪਾਂ ਨੂੰ ਗੁਰੂ ਮਹਾਰਾਜ ਦੱਸਦੇ ਨੇ ਕਹਿੰਦੇ ਵੀ ਜੇ ਅਖੀਰ 'ਤੇ ਧਰਮ ਰਾਏ ਨਹੀਂ ਛਡਾਉਣਾ ਅਤੇ ਪਹਿਲਾਂ ਆਪਾਂ ਕਿਉਂ ਨਾ ਲਾਹਾ ਖੱਟ ਲਈਏ ਹਾਂਜੀ ਅਤੇ ਇਸ ਕਰਕੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਕਹਿੰਦੇ ਤੁਸੀਂ ਗੁਰਮੁਖਾਂ ਦੀ ਸੰਗਤ ਮੰਨੋ ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਜਿਨ੍ਹਾਂ ਦਾ ਆਪਦਾ ਪ੍ਰੈਕਟੀਕਲ ਹੈ ਜਿਨ੍ਹਾਂ ਦਾ ਪ੍ਰੈਕਟੀਕਲ ਨਹੀਂ ਹੈ ਗੱਲਾਂ ਬਾਤਾਂ ਨੇ ਉਹ ਤੁਸੀਂ ਚੱਕਰ ਹੀ ਲੈਣਾ ਨਾਨਕ ਕਚੜਿਆਂ ਸਿਓ ਤੋੜ ਤੂੰ ਦੇ ਸੱਜਣ ਸੰਤ ਫਿਰ ਆਪਾਂ ਨੂੰ ਦੱਸਿਆ ਕਹਿੰਦੇ ਕਰੋ ਬੇਨਤੀ ਸੁਣੋ ਮੇਰੇ ਸੰਤ ਚਹਿਲ ਚਲੋ ਇਸੇ ਸਰੀਰ ਵਿੱਚ ਰਹਿੰਦੇ ਕਹਿੰਦੇ ਲਾਭ ਕੱਢੋ ਕੀ ਹਾ ਕਾਰਜ ਚਲੋ ਮਨ ਗੁਰਮਿਲ ਕਾਜ ਸਵਾਰੇ ਕੱਢੇ ਦਿਲ ਸੁਰੈਨਾ ਦੇ ਮਨ ਗੁਰਮਿਲ ਕਾਜ ਸਵਾਰੇ ਇਹ ਸੰਸਾਰ ਵਿਕਾਰ ਸੰਸਾਰ ਮੈਂ ਤਰਿਓ ਬ੍ਰਹਮ ਜਿਸੇ ਜਗਾਏ ਪਿਆਵੇ ਰਸ ਅਗਥ ਕਥਾ ਜਾ ਕੋ ਆਏ ਸੋਈ ਲਿਹਾਜ ਹਰ ਗੁਰਤੇ ਮਨੇ ਕਹਿੰਦੇ ਇੱਥੇ ਰਹਿੰਦਿਆਂ ਹੁੰਦਿਆਂ ਤੁਸੀਂ ਉਮਰ ਘੱਟਦੀ ਜਾਂ ਤੇ ਆਪਣੀ ਆਪ ਘੱਟੇ ਔਖ ਘੱਟੇ ਦਿਨ ਦਿਨ ਤੇ ਰਾਤ ਉਮਰ ਘੱਟਦੀ ਜਾਂ ਕਹਿੰਦੇ ਇੱਥੇ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਆਪਦੇ ਘਰ ਚਲੇ ਜਾਓ ਜਿੱਥੇ ਸੁੱਖ ਹੈ ਜਿੱਥੇ ਜਾ ਕੇ ਦੁਬਾਰਾ ਆਪਾਂ ਨੂੰ ਜਨਮ ਮਰਨ ਵਿੱਚ ਨਹੀਂ ਆਉਣਾ ਪਏ ਗੁਰਮੁਖ ਪਿਆਰੋ ਜੇ ਆਪਾਂ ਪ੍ਰੈਕਟੀਕਲ ਕਰਾਂਗੇ ਤਾਂ ਫਿਰ ਗੱਲ ਬਣੇਗੀ ਅਤੇ ਜੇ ਪ੍ਰੈਕਟੀਕਲ ਨਹੀਂ ਕਰਾਂਗੇ ਤਾਂ ਫਿਰ ਮੁਸ਼ਕਲ ਹੋ ਜਾਏਗਾ ਆਓ ਹੁਣ ਆਪਾਂ ਫਿਰ ਧਿਆਨ ਵਿੱਚ ਬੈਠਣਾ ਖਿਆਲ ਰੱਖੋ ਗੁਰਮੁਖ ਫਿਰ ਖੇਡਦੇ ਹਨ ਕੌਣ ਗੁਰਮੁਖ ਹਨ ਹੁਣ ਸਾਰਿਆਂ ਨੇ ਧਿਆਨ ਦੇ ਵਿੱਚ ਬੈਠਣਾ ਕਿਵੇਂ ਬੈਠਣਾ ਮੇਨ ਉਹੀ ਪੁਆਇੰਟ ਲੈਣਾ ਪਹਿਲਾਂ ਵਾਲਾ ਇੱਥੋਂ ਵਾਲਾ ਠੀਕ ਹੈ ਜੀ ਫਿਰ ਇੱਥੋਂ ਵਾਲਾ ਫਿਰ ਆਪਾਂ ਉੱਪਰ ਚਲੇ ਜਾਣਾ ਇੱਥੇ ਲੱਗੀ ਸਮਝ ਜੀ ਪਹਿਲਾਂ ਥੋੜ੍ਹੀ ਦੇਰ ਅੱਖਾਂ ਖੁੱਲ੍ਹ ਕੇ ਕਰ ਲਓ ਜਦੋਂ ਅੱਖਾਂ ਖੁੱਲ੍ਹ ਕੇ ਕਰ ਉਦੋਂ ਅੱਖਾਂ ਨੂੰ ਥੋੜ੍ਹਾ ਕਲੋਜ ਕਰਕੇ ਦੇਖ ਲਓ ਠੀਕ ਹੈ ਜੀ ਦੋਵੇਂ ਪਾਸੇ ਕਲੋਜ ਕਰ ਜਿੰਨੀ ਕੁ ਦੇਰ ਤੁਹਾਡੇ ਤੋਂ ਮਿੰਟ ਅੱਧਾ ਮਿੰਟ ਦੋ ਮਿੰਟ ਜਿੰਨੀ ਦੇਰ ਦੇਖਿਆ ਜਾਂਦਾ ਐਂ ਦੇਖੀ ਚਲੋ ਫਿਰ ਆਪਣੇ ਆਪ ਅੱਖਾਂ ਬੰਦ ਹੋਣ ਅੱਖਾਂ ਜਦੋਂ ਬੰਦ ਹੋ ਗਈਆਂ ਪਹਿਲਾਂ ਇੱਥੇ ਫਿਰ ਇੱਥੇ ਆ ਜਾਣਾ ਫਿਰ ਥੋੜ੍ਹੀ ਦੇਰ ਬਾਅਦ ਆਪਣੇ ਆਪ ਹੀ ਇੱਥੇ ਚਲੇ ਜਾਣਾ ਅੱਖਾਂ ਨੂੰ ਘੁਮਾ ਕੇ ਨਹੀਂ ਜਾਣਾ ਸੁਰਤੀ ਨੂੰ ਲੈ ਜਾਣਾ ਠੀਕ ਹੈ ਇੱਥੇ ਬੈਠੋ ਆਰਾਮ ਨਾਲ ਸਰੀਰ ਨਾ ਹਿੱਲੇ
ਤੇ ਕੋਈ ਅੰਗ ਪੈਰ ਨਹੀਂ ਹਿਲਾਉਣਾ, ਕੋਈ ਇਸ ਤਰ੍ਹਾਂ ਸਰੀਰ ਨੂੰ ਝੋਲਾ ਜਿਹਾ ਨਹੀਂ ਭਰਵਾਉਣਾ, ਐਂ ਤਾਂ ਸਮਝੋ ਵੀ ਸਰੀਰ ਹੈ ਹੀ ਨਹੀਂ ਨਾਲ, ਠੀਕ ਹੈ ਜੀ। ਹਾਂਜੀ ਬੈਠੋ ਸਰ। Thank you.
ਵਾਪਸ ਮਸਤਕ ਵਾਲੇ ਪਾਸੇ ਆ ਜਾਏ। ਥੱਲੇ ਨੇਤਰਾਂ ਜਾ ਰਹੇ ਜੀ, ਹੁਣ ਬੇਮੁੱਲੀਆਂ ਅੱਖਾਂ ਖੋਲ ਕੇ ਨੇੜੇ ਦੇਖੋ। ਇੱਥੇ ਦੇਖੀ, ਚਲੋ ਅੱਖਾਂ ਨੂੰ ਹੋਰ ਖੋਲ੍ਹ ਲਓ, ਪਲਕਾਂ ਨੂੰ ਥੋੜ੍ਹਾ ਜਿਹਾ ਖੋਲ੍ਹ ਲਓ। ਹਾਂ, ਇੱਥੇ ਬੈਠੇ ਨੇੜੇ ਦੇ ਵਿੱਚ ਇਸੇ ਤਰ੍ਹਾਂ ਹੁਣ ਸਭ ਤੋਂ ਪਹਿਲਾਂ ਆਪਾਂ ਜਦੋਂ ਇੱਧਰੋਂ ਜਾਣਾ ਹੈ, ਪਹਿਲਾਂ ਸਿਮੂਨ ਕਰ ਲੈਣਾ, ਫਿਰ ਅੰਨ ਕਦੇ ਸ਼ਬਦ ਜੋ ਧੁਨਾਂ ਦੇ ਰੂਪ ਵਿੱਚ ਸੁਣਦਾ ਹੈ। ਕੀ ਸੁਣਦੀਆਂ ਜੀ? ਕੰਨਾਂ ਦੇ ਵਿੱਚ ਧੁਨਾਂ ਸੁਣਦੀਆਂ ਨੇ, ਜਿਵੇਂ ਤਬਲਾ ਵੱਜਦਾ, ਜਿਵੇਂ ਰਬਾਬ ਵੱਜਦੀ ਹੈ, ਜਿਵੇਂ ਘੁੰਗਰੂ ਛਿੜਕਦੇ ਆ, ਜਿਵੇਂ ਉਹ ਛੈਣੇ ਵੱਜਦੇ ਆ, ਜਿਵੇਂ ਮਤਲਬ ਕਿ ਕਹਿ ਲਓ ਵੀ ਕੰਖ ਵੱਜਦਾ, ਹਾਂਜੀ, ਜਿਵੇਂ ਬਾਂਸਰੀ ਵੱਜਦੀ ਹੈ, ਹਾਂਜੀ, ਇਸ ਤਰ੍ਹਾਂ ਦੀ ਆਵਾਜ਼ਾਂ ਕੰਨਾਂ ਦੇ ਵਿੱਚ ਸੁਣਾਈ ਦੇਣਗੀਆਂ।
ਇਹ ਆਵਾਜ਼ਾਂ ਦੀ ਪਹਿਚਾਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਰਾ ਦੇਣੀ ਗੁਰਬਾਣੀ ਵਿੱਚ। ਕਹਿੰਦੇ ਕਰ ਕਰ ਤਾਲ ਪਕਾਬਜ ਮੈਨੂੰ ਮਾਛੇ ਬੱਜੇ ਰਬਾਬਾ। ਜਿਹੜੀਆਂ ਅੱਖਾਂ ਨੇ ਇਹ ਐਸਾ ਟਪਕਣਗੀਆਂ ਜਿਵੇਂ ਤਬਲਾ ਵੱਜਦਾ। ਕਰ ਕਰ ਤਾਲ ਪਖਾਵਜ ਨੈਨੋ ਮਾਥੇ ਬੱਜੇ ਰਬਾਬਾ, ਕਰਨੋ ਵੱਧ ਬਾਸਰੀ ਵਾਜੇ ਜੇਵਾ ਧੁਨ ਅਗਾਜਾ। ਇਹ ਸੰਖ ਦੀ ਆਵਾਜ਼ ਆ ਗਿਆ। ਨਿਰਦ ਕਰੇ ਕਰ ਮਨੁਆ ਨਾਚੇ ਆਣੇ ਘੂੰਗਰ ਸਾਜਾ। ਘੁੰਗਰੂਆਂ ਦੀ ਆਵਾਜ਼ ਜਿਵੇਂ ਪਾਏ ਛਨ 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 ਕਰਦੀ ਤੁਰੇ ਜਾਂਦੇ ਹਨ। ਕਈਆਂ ਦੇ ਪੈਰਾਂ ਵਿੱਚ ਪਾਏ ਹੁੰਦੇ ਜੋ ਤੁਰੇ ਜਾਂਦੇ ਨਾ, ਛਣਕ ਛਣਕ ਜੀ ਕਰਦੇ ਪੈ ਆਵਾਜ਼ ਕਰਦੀ ਘੁੰਗਰੂ ਛਣਕਦੇ, ਇਸ ਤਰ੍ਹਾਂ ਦੀ ਆਵਾਜ਼। ਇਹ ਜਿਹੜੀਆਂ ਆਵਾਜ਼ਾਂ ਨੇ ਇਹ ਲਿਖਣ ਪੜ੍ਹਨ ਵਿੱਚ ਨਹੀਂ ਹੁੰਦੀਆਂ, ਇਹ ਆਵਾਜ਼ਾਂ ਲਿਖਣ ਪੜ੍ਹਨ ਵਿੱਚ ਨਹੀਂ ਹੁੰਦੀਆਂ, ਸਿਰਫ ਸੁਣਨ ਵਿੱਚ ਹੁੰਦੀਆਂ। ਇਹ ਜਿਹੜੀਆਂ ਪੰਜ ਆਵਾਜ਼ਾਂ ਨੇ ਇਹਨਾਂ ਨੂੰ ਦਰਗਾਹ ਦੇ ਵਿੱਚ ਪ੍ਰਧਾਨਗੀ ਹੈ ਅਤੇ ਪ੍ਰਵਾਨਗੀ ਹੈ। ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਪੰਚੇ ਸੋਹਿ ਦਰਜਾਨ ਪੰਚੇ ਕੈ ਗੁਰ ਇੱਕ ਧਿਆਨ। ਇਹ ਪੰਜੇ ਆਵਾਜ਼ਾਂ ਇਕੱਠੀਆਂ ਹੋ ਕੇ ਇੱਕ ਆਵਾਜ਼ ਬਣੇਗੀ, ਉਹਨੂੰ ਆਪਾਂ ਕਹਿੰਦੇ ਹਾਂ ਵੀ ਇਹ ਜਦੋਂ ਇੱਕ ਆਵਾਜ਼ ਹੋ ਜਾਂਦੀ ਉਹ ਤੇਜ਼ ਹੋ ਜਾਂਦੀ। ਜਿਵੇਂ ਹੁਣ ਪੰਜ ਆਵਾਜ਼ਾਂ ਇਕੱਠੀਆਂ ਰਲ ਕੇ ਕੋਈ ਬੋਲੇ ਹੈ ਨਾ, ਅਤੇ ਆਵਾਜ਼ ਸੰਘਣੀ ਤੇਜ਼ ਹੋਏਗੀ ਨਾ, ਉਸ ਆਵਾਜ਼ ਨੂੰ ਫਿਰ ਕਹਿੰਦੇ ਨੇ ਤੂਰ। ਜੋ ਤੁਸੀਂ ਬਾਣੀ ਵਿੱਚ ਪੜ੍ਹਦੇ ਹੋ, ਸੁਣਦੇ ਪਨੀਤ ਕਹਿਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰ। ਤੂਰ ਮੀਨਸ ਘਣੀ ਸੰਘਣੀ ਤੇਜ਼ ਆਵਾਜ਼, ਘਣੀ ਸੰਘਣੀ ਤੇਜ਼ ਭਰਮੀ ਆਵਾਜ਼, ਉਹ ਤੂਰ ਹੁੰਦੀ, ਉਹਨੂੰ ਤੂਰ ਕਹਿੰਦੇ ਆ। ਹੋਰ ਵੀ ਕਹਿੰਦੇ ਨੇ ਤਾਰ ਘੋਰ ਬਜੰਤਰ ਕਹਿੰਦੇ ਨੇ, ਕੀ ਕਹਿੰਦੇ ਨੇ ਤਾਰ ਘੋਰ ਬਜੰਤਰ ਵੀ ਕਹਿੰਦੇ। ਹੋਰ ਵੀ ਬੜੇ ਸਾਰੇ ਨਾਵਾਂ ਨਾਲ ਗੁਰਬਾਣੀ ਦੇ ਵਿੱਚ ਪੁਜਾਏ ਗਏ। ਜਦੋਂ ਇਹ ਆਵਾਜ਼ ਸਲੋਹ ਚੱਲਦੀ ਹੈ ਇਹਨੂੰ ਸ਼ਹੀਦ ਧੁਨ ਕਹਿੰਦੇ, ਇਹਨੂੰ ਸ਼ਹੀਦ ਧੁਨ ਕਹਿੰਦੇ, ਸਾਰਾ ਗੁਰਬਾਣੀ ਕਹਿੰਦੇ। ਫਿਰ ਇਹਦੇ ਤੋਂ ਜਦੋਂ ਤੇਜ਼ ਹੋ ਜਾਂਦੇ ਉਹ ਕਹਿੰਦੇ ਇਹੀ ਆਵਾਜ਼ ਬਾਣੀ ਨਾਦ ਵਜਾਇਆ। ਘਣੀ ਸੰਘਣੀ ਨਾਦ ਦਾ ਰੂਪ ਤਿਆਰ ਕਰ ਗਈ, ਤੇਜ਼ ਹੋ ਗਈ। ਹਾਂਜੀ, ਪਰ ਮਸਲਾ ਇਹ ਆ ਵੀ ਇਹ ਆਪਾਂ ਸਰੀਰ ਦੇ ਵਿੱਚ ਰਹਿੰਦੇ ਵੀ ਸੁਣਦੇ ਹਾਂ, ਪਰ ਜਦੋਂ ਮਨ ਸਰੀਰ ਤੋਂ ਵੱਖ ਹੋਣ ਲੱਗਦਾ ਉਦੋਂ ਵੀ ਆਪਾਂ ਸੁਣਦੇ ਹਾਂ, ਉਦੋਂ ਵੀ। ਫਿਰ ਆਸਤਾ ਆਸਤਾ ਇਹ ਕੀ ਹੋਏਗਾ ਕਿ ਸਰੀਰ ਬਿਆਨ ਹੋਏਗਾ, ਸਰੀਰ ਤੋਂ ਵੱਖ ਹੋ ਕੇ ਵੀ ਤੋਂ ਜਿਵੇਂ ਆਮ ਦੇਖਣ ਵਾਲੇ ਨੂੰ ਐਂ ਲੱਗੇਗਾ ਕਿ ਸੁੱਤਾ ਪਿਆ ਬੰਦਾ, ਪਰ ਤੁਹਾਨੂੰ ਇਹ ਆਵਾਜ਼ਾਂ ਸੁਣਨਗੀਆਂ। ਜਦੋਂ ਸੁਣਨਗੀਆਂ ਸਮਝੋ ਵੀ ਤੁਹਾਡਾ ਜੇ ਮਨ ਜਾਗਦਾ ਤਾਂ ਹੀ ਸੁਣਗੇ। ਹਾਂਜੀ, ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ, ਜੇ ਮਨ ਜਾਗੇਗਾ ਉਹ ਇਸ ਅਕਥ ਕਹਾਣੀ ਨੂੰ ਜਾਣੇਗਾ, ਅਤੇ ਉਹਨੂੰ ਫਿਰ ਮਾਲਕ ਵੱਲੋਂ ਜੋ ਰਸ ਮਿਲੇਗਾ ਅਤੇ ਉਹ ਰਸ ਮਾਣੇਗਾ। ਅਤੇ ਮਾਲਕ ਵੱਲੋਂ ਜਿਹੜਾ ਰਸ ਮਿਲੇਗਾ ਉਹ ਕੀ ਮਿਲੇਗਾ ਜੀ? ਅੰਮ੍ਰਿਤ ਰਸ। ਉਸੇ ਨੂੰ ਕਹਿੰਦੇ ਨੇ ਹਰ ਰਸ, ਉਸੇ ਨੂੰ ਕਹਿੰਦੇ ਨੇ ਨਾਮ ਰਸ, ਉਸੇ ਨੂੰ ਕਹਿੰਦੇ ਨੇ ਆਤਮ ਰਸ, ਅੱਗੇ ਜਾ ਕੇ ਉਹਨੂੰ ਕਹਿੰਦੇ ਨੇ ਬ੍ਰਹਮ ਰਸ। ਕੀ ਕਹਿੰਦੇ ਜੀ? ਬ੍ਰਹਮ ਰਸ। ਇਹ ਕਿਵੇਂ ਪਤਾ ਲੱਗੇਗਾ? ਤੁਹਾਡੇ ਵਿੱਚੋਂ ਜਿਹੜਾ ਮਾਲਕ ਨੂੰ ਮਿਲਣਾ ਚਾਹੁੰਦਾ, ਤੁਹਾਡੇ ਵਿੱਚੋਂ ਜਿਹੜਾ ਚਾਹੁੰਦਾ ਤੜਫ ਜਿਹਦੇ ਮਨ ਦੇ ਵਿੱਚ ਉਹਨਾਂ ਮਿਲਣਾ, ਉਹ ਦਿਨ ਰਾਤ ਇੱਕ ਕਰੇਗਾ। ਉਹ ਕੀ ਕਰੇਗਾ? ਦਿਨ ਰਾਤ ਮਾਲਕ ਦੀ ਯਾਦ 'ਚ ਬੈਠੇਗਾ, ਮਾਲਕ ਦਾ ਬਾਰੇ ਖਿਆਲ ਲਏਗਾ, ਸੋਚੇਗਾ ਕਿ ਸੱਚੇ ਪਾਤਸ਼ਾਹ ਮੈਨੂੰ ਸੰਗਤ ਵਿੱਚ ਆ ਕੇ ਗਿਆਨ ਆਇਆ ਕਿ ਇਹ ਜਨਮ ਤਾਂ ਮੈਨੂੰ ਤੈਨੂੰ ਮਿਲਣ ਵਾਸਤੇ ਮਿਲਿਆ ਸੀ, ਮੈਂ ਤਾਂ ਐਵੇਂ ਦੁਨੀਆਦਾਰੀ ਦੇ ਕੰਮਾਂ ਵਿੱਚ ਪਿਆ ਹੈ। ਹਾਂਜੀ, ਅਤੇ ਸੰਗਤ ਵਿੱਚ ਆ ਕੇ ਮੈਨੂੰ ਭੇਜ ਦਿੰਦੇ, ਅਤੇ ਬਹੁਤ ਜਨਮ ਵਿਛੜੇ ਥੇ ਮਨ ਦੋ, ਅਤੇ ਜਨਮ ਤੁਮਾਰੇ ਅਤੇ ਬਹੁਤ ਜਨਮ ਹੋ ਗਏ ਤੇਰੇ ਨਾਲ ਵਿਛੜਿਆ, ਇਹ ਜਨਮ ਜਿਹੜਾ ਮੇਰਾ ਲੈ ਕੇ ਲੱਗ ਰਿਹਾ ਕਿ ਤੇਰੇ ਦਰਸ਼ਨ ਹੋ ਜਾਣ, ਤੈਨੂੰ ਮਿਲਣ ਵਾਸਤੇ ਮੈਨੂੰ ਮੁੱਖ ਜਨਮ ਮਿਲਿਆ। ਭਾਈ ਪਰਾਦਤ ਮਾਨਸ ਦੇਵੀਆ ਗੋਬਿੰਦ ਮਿਲਣ ਕੀ ਇਹ ਤੇਰੀ ਲੱਗਾ ਕਿਰਤ ਮੁੱਕ ਦੀ ਚੱਲਦੀ। ਜ਼ਿੰਦਗੀ ਇੱਕ ਰਾਤ ਹੈ ਜੀ, ਇਹ ਮੁੱਕਦੀ ਜਾਂਦੀ। ਜ਼ਿੰਦਗੀ ਕੀ ਹੈ? ਸਾਰਾ ਜੀਵਨ ਕੀ ਹੈ ਜੀ? ਇੱਕ ਰਾਤ ਹੈ, ਇਹ ਮੁੱਕਦਾ ਘੱਟਦੀ ਜਾਂਦੀ ਉਮਰ ਆਪਣੀ, ਮੁੱਕਦੀ ਜਾਂਦੀ ਰਾਤ। ਜਾ ਕੇ ਸੁਪਨਾ ਬਾਜੀ ਬਣੀ, ਜਾ ਕੇ ਸੁਪਨਾ ਬਾਜੀ ਬਣੀ, ਜਿਨਮੇ ਖੇਲ ਖਿਲਾਏ ਸਹਿਯੋਗੀ ਮੇਰੇ ਏਕ ਸੇ ਵਿਯੋਗੀ ਹੋ ਜਾਏ। ਜਿਹਦਾ ਸਹਿਯੋਗ ਆ ਉਹ ਮਿਲ ਪੈਂਦੇ ਹਾਂ ਆਪਾਂ, ਮਾਂ ਪਿਓ ਭੈਣ ਭਰਾ ਰਿਸ਼ਤੇਦਾਰ ਦੋਸਤ ਦੌਰਾਨ ਗੁਆਂਢ ਆਪਾਂ ਮਿਲਦੇ ਹਾਂ, ਅਤੇ ਜਿਹਦਾ ਵਿਯੋਗ ਪੈ ਗਿਆ ਉਹ ਚਲਾ ਜਾਂਦਾ, ਵਿਯੋਗੀ ਉੱਠ ਹੀ ਜਾਏ, ਉੱਠ ਕੇ ਚਲਾ ਜਾਂਦਾ। ਇਹ ਸਰੀਰ ਨਹੀਂ ਜਾਂਦਾ, ਉਹਦੇ ਵਿੱਚੋਂ ਕੌਣ ਜਾਂਦਾ? ਮਨ ਉੱਠ ਕੇ ਚਲਾ ਜਾਂਦਾ। ਕੌਣ ਚਲੇ ਜਾਂਦੇ? ਮਨ ਚਲੇ ਜਾਂਦਾ।
ਇਸ ਕਰਕੇ ਇਸ ਖੇਲ ਨੂੰ ਆਪਾਂ ਸਮਝਣਾ ਹੈ। ਇਹ ਖੇਲ ਜਿਹੜਾ ਹੈ ਆਵਣ ਜਾਣ ਵਿੱਚ ਖੇਲ ਬਣਾਇਆ ਆਗਿਆਕਾਰੀ ਚੀਨੀ ਦਾ। ਇਹ ਖੇਡ ਵਿੱਚ ਖਿਡਾਰੀ ਕੌਣ ਆ ਜੀ ਦੱਸੋ ਜੀ? ਮਨ ਖਿਡਾਰੀ ਕੌਣ ਆ ਜੀ? ਮਨ। ਆਤਮਾ ਦਾ ਕੀ ਰੋਲ ਆ ਜੀ? ਉਹਨੇ ਖੇਲ ਦੇਖਣਾ। ਆਤਮਾ ਨੇ ਕੀ ਕਰਨਾ ਜੀ? ਖੇਡ ਨੂੰ ਦੇਖਣਾ। ਕਿੱਥੇ ਬਹਿ ਕੇ ਦੇਖਣਾ? ਦੋ ਸਿਰਿਆਂ ਦੇ, ਦੋ ਸਿਰਿਆਂ ਦਾ ਆਪ ਸੁਆਮੀ ਖੇਲੇ ਵਿਕਸੇ ਅੰਦਰ ਜਾਂ। ਆਤਮਾ ਕੀ ਹੈ ਜੀ? ਮਾਲਕ ਦਾ ਇੱਕ ਪਾਰਟ। ਕੀ ਹੈ ਜੀ? ਆਤਮਾ ਮਾਲਕ ਦਾ ਇੱਕ ਪਾਰਟ, ਇੱਕ ਹਿੱਸਾ। ਕੀ ਹੈ ਜੀ? ਇੱਕ ਹਿੱਸਾ, ਇੱਕ ਪਾਰਟ, ਇੱਕ ਅੰਸ਼ ਉਹਦੇ ਵਿੱਚ। ਅਤੇ ਆਤਮਾ ਦਾ ਏਰੀਆ ਜਿੱਥੇ ਜਿੱਥੇ ਸਾਡਾ ਸਰੀਰ ਬੈਠਾ ਚਾਹੇ ਖੜ੍ਹੇ ਹਾਂ, ਉਹ ਏਰੀਆ ਕਿਹੜਾ ਜੀ? ਆਹ ਵਾਲਾ ਏਰੀਆ, ਇਹ ਆਤਮਾ ਦਾ ਏਰੀਆ। ਆਹ ਵਾਲਾ ਏਰੀਆ ਪਰਮਾਤਮਾ ਦਾ ਹੈ, ਸੇਮ ਹੀ ਹੈ। ਜਦੋਂ ਉੱਪਰ ਦੀ ਦੇਖੋਗੇ ਤਾਂ ਸੇਮ ਹੀ ਹੋਏਗਾ, ਠੀਕ ਹੈ ਜੀ? ਉੱਪਰ ਦੀ ਦੇਖਣ ਲਈ ਤਰੀਕਾ ਹੈ, ਯੁਕਤੀ ਹੈ, ਵਿਧੀ ਹੈ। ਜਿੰਨੀ ਦੇਰ ਆਪਾਂ ਯੁਕਤੀ ਵਿਧੀ ਤਰੀਕਾ ਸਿੱਖਾਂਗੇ ਨਹੀਂ, ਉਨੀ ਦੇਰ ਗੱਲ ਬਣਦੀ ਨਹੀਂ। ਜੇ ਸਿੱਖ ਲਈ ਯੁਕਤੀ, ਫਿਰ ਤਾਂ ਮਾਲਕ ਨੇੜੇ ਹੈ ਜੀ, ਫਿਰ ਤਾਂ ਜਦ ਮਰਜ਼ੀ ਦੇਖ ਲਓ। ਗੁਰਮੁਖ ਦੀਸਾ ਸਹਿਜ ਸੁਭਾਏ, ਗੁਰਮੁਖ ਸਹਿਜ ਸੁਭਾਏ ਫਿਰ ਦੇਖਦੇ ਰਹਿੰਦੇ, ਨਾਲੇ ਵਿਚਾਰ ਕਰਦੇ ਰਹਿੰਦੇ ਆ, ਹਾਂਜੀ, ਅਤੇ ਨਾਲੇ ਮਾਲਕ ਨੂੰ ਵਿੱਚੋਂ ਦੀ ਦੇਖ ਲੈਂਦੇ। ਹੁਣ ਅਗਲੇ ਨੂੰ ਕੀ ਪਤਾ ਵੀ ਕਦੋਂ ਦੇਖਗੇ, ਕਿਉਂਕਿ ਉਹ ਦ੍ਰਿਸ਼ਟੀ ਕਿਹੜੀ ਬਣ ਗਈ ਜੀ? ਸਹਿਜ ਸੁਭਾਏ ਕਿਹੜੀ ਬਣ ਗਈ ਜੀ? ਸਹਿਜ ਸੁਭਾਏ। ਇਹਨੂੰ ਦ੍ਰਿਸ਼ਟੀ ਨੂੰ ਕਹਿੰਦੇ ਸ਼ੁਭ ਦ੍ਰਿਸ਼ਟੀ। ਇਸ ਦ੍ਰਿਸ਼ਟੀ ਨੂੰ ਵੀ ਸ਼ੁਭ ਸ਼ੁਭ ਦ੍ਰਿਸ਼ਟੀ ਕਿਹੜੀ ਹੁੰਦੀ ਹੈ ਜੀ? ਜਿਹਦੇ ਵਿੱਚ ਵੀ ਆਪਾਂ ਸੱਚ ਦੇ ਵਿੱਚ ਵੀ ਅੱਗੇ ਦੇਖੀਏ। ਕਿਹੜੀ ਦ੍ਰਿਸ਼ਟੀ ਹੈ ਜੀ? ਸੱਚ ਦੇ ਵਿੱਚ ਵੀ ਅੱਗੇ ਦਿਸਦਾ ਆਕਾਰ। ਹਾਂਜੀ, ਹਾਂਜੀ, ਖੁੱਲ੍ਹਣੀਆਂ ਪੈਂਦੀਆਂ ਨੇ, ਪਰ ਹੌਲੀ ਹੌਲੀ ਕੀ ਹੁੰਦਾ, ਆਕਾਰ ਖਤਮ ਹੋ ਜਾਏਗਾ। ਪਰ ਆ ਸਾਰੀ ਸੰਗਤ ਜਦੋਂ ਤੁਹਾਡੀ ਵਿਧੀ ਲੱਗ ਗਈ, ਪ੍ਰਪੱਟ ਹੋ ਗਈ, ਫਿਰ ਸਾਰਾ ਹੀ ਤੁਹਾਨੂੰ ਸੱਚ ਵਿੱਚ ਨਜ਼ਰ ਆਏਗਾ। ਸੱਚ ਮੀਨਸ ਅਕਾਲ ਪੁਰਖ, ਸੱਚ ਮਤਲਬ ਅਕਾਲ ਪੁਰਖ ਵਾਹਿਗੁਰੂ ਜੀ। ਜਦੋਂ ਆਪਾਂ ਕਹਿੰਦੇ ਆਦ ਸੱਚ, ਜੁਗਾਦ ਸੱਚ ਹੈ ਜੀ ਸੱਚ, ਨਾਨਕ ਕੋਸ਼ਿਸ਼ ਕੀਤਾ, ਸੱਚ ਸਭਨਾ ਕਾ ਖਸਮ ਹੈ ਜਿਸ ਬਖਸ਼ੇ ਸੋ ਜਨਮ ਪਾਏ। ਅਤੇ ਉਹ ਜੋ ਸੱਚ ਆ, ਉਹ ਜਗਾਂ ਵਿੱਚ ਵੀ ਹੈ, ਦਵਾਂ ਵਿੱਚ ਵੀ ਹੈ, ਹਾਂਜੀ, ਧਰਤੀ ਤੋਂ ਆਕਾਸ਼ ਤੱਕ ਹਰ ਜਗ੍ਹਾ ਮਾਲਕ ਹੈ ਜੀ। ਉਹ ਗੁਰੂ ਨਾਨਕ ਦੇਵ ਮਹਾਰਾਜ ਨੇ ਕਲੀਅਰ ਕਰ ਦਿੱਤਾ, ਕਹਿੰਦੇ ਤੂੰ ਅਕਾਲ ਪੁਰਖ, ਤੂੰ ਅਕਾਲ ਪੁਰਖ ਅਗਮ ਰਵਿਆ ਸਭ ਠਾਈ, ਵੀ ਤੂੰ ਹਰ ਜਗ੍ਹਾ ਦੇ ਉੱਤੇ ਰਮਿਆ ਹੋਇਆ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਹੈ। ਪਰ ਆਪਾਂ ਉਹਨੂੰ ਦੇਖਣ ਲਈ ਕੀ ਬਣਾ ਰਹੇ ਜੀ? ਹੁਣ ਆਪਣੀ ਨਿਗਾਹ, ਅੱਖ ਬਣਾ ਰਹੇ। ਜਦੋਂ ਆਪਾਂ ਕਹਿੰਦੇ ਨਾ ਸਿਮਰਨ ਤੋਂ ਬਾਅਦ ਅੱਖਾਂ ਥੋੜ੍ਹੀਆਂ ਜਿਹੀਆਂ ਖੋਲੋ, ਥੋੜ੍ਹੀਆਂ ਖੁਰ ਕੇ ਨੇੜੇ ਦੇਖੋ, ਐਨ ਪ੍ਰਕਾਸ਼ ਦਿੱਤਾ। ਕੀ ਦਿੱਤਾ ਜੀ? ਪ੍ਰਕਾਸ਼। ਪਹਿਲਾਂ ਆਪਾਂ ਟਰਾਈ ਨਹੀਂ ਨਾ ਕੀਤੀ, ਇੱਕ ਦੋ ਵਾਰੀ ਚਾਰ ਵਾਰੀ ਜਦੋਂ ਤੁਸੀਂ ਟਰਾਈ ਕੀਤੀ ਤਾਂ ਫਿਰ ਐਨ ਆਰਾਮ ਨਾਲ, ਫਿਰ ਤਾਂ ਸਹਿਜ ਸੁਭਾਅ ਬੈਠ ਕੇ ਦੇਖ ਸਕਦੇ, ਫਿਰ ਜੋਤ ਹੀ ਲੱਗੇਗਾ, ਠੀਕ ਹੈ ਨਾ? ਜੇ ਧਿਆਨ ਵਿੱਚ ਤੁਹਾਡੀਆਂ ਅੱਖਾਂ ਭਾਰੀਆਂ ਹੁੰਦੀਆਂ ਨੇ ਤਾਂ ਸਿਰ ਦੁਖਦੇ ਨੇ, ਮਤਲਬ ਕਿ ਇਹਦਾ ਮਤਲਬ ਧਿਆਨ ਸਹੀ ਨਹੀਂ। ਧਿਆਨ ਲੱਗਿਆ ਹੋਵੇ ਗੁਰੂ ਦੀ ਮੱਤ ਦੁਆਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮ ਦੁਆਰਾ, ਅਤੇ ਅੱਖਾਂ ਭਾਰੀਆਂ ਹੋ ਜਾਣ, ਸਿਰ ਦੁੱਖ ਜੇ ਸਵਾਲ ਹੀ ਨਹੀਂ ਪੈਦਾ। ਇੱਦਾਂ ਜਿੱਦਣ ਸਿਰ ਦੁੱਖੂਗਾ ਸਮਝੋ ਵੀ ਧਿਆਨ ਸਹੀ ਨਹੀਂ ਲੱਗਿਆ। ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮ ਦੇ ਮੁਤਾਬਕ ਜੋ ਸਾਨੂੰ ਦੱਸਿਆ ਗਿਆ, ਸਿਮਰਨ ਕਰਨ ਨੂੰ ਦੱਸਿਆ ਗਿਆ, ਬ੍ਰਹਮ ਕਰ ਸਿਮਰਨ ਉੱਚਾ, ਅਤੇ ਸਿਮਰਨ ਕਰਨਾ ਕੀ ਹੋਇਆ? ਕਹਿੰਦੇ ਸਿਮਰੋ ਸਿਮਰ ਸਿਮਰ ਸੁੱਖ ਪਾਵੋ, ਕਾਲ ਕਲੇਸ਼ ਸਨਮਨ, ਸਿਮਰਨ ਕਰਨਾ ਸੁੱਖ ਮਿਲੇਗਾ। ਕੋਈ ਵੀ ਕੰਮ ਕਰਨਾ ਸਿਮਰਨ ਕਰਕੇ ਕਰੋ, ਵਿਘਨ ਨਹੀਂ ਪਵੇਗਾ, ਪ੍ਰਭ ਸਿਮਰਤ ਕਛ ਵਿਘਨ ਨਾ ਲੱਗੇ। ਪਰ ਅਸੀਂ ਪ੍ਰੈਕਟੀਕਲ, ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਦੁਬਾਰਾ ਗਰਭ ਜੂਨ ਵਿੱਚ ਨਾ ਆਈਏ, ਜੰਮਣ ਵਿੱਚ ਮਨ ਵਿੱਚ ਨਾ ਆਈਏ, ਅਤੇ ਉਹ ਕਹਿੰਦੇ ਸਿਮਰਨ ਕਰਕੇ ਅਸੀਂ ਵਸਤਾ ਬਣਾ ਲਓ ਵੀ ਸੱਚ ਵਿੱਚ ਸਮਾ ਲਓ, ਹਾਂਜੀ, ਪ੍ਰਭ ਕੇ ਸਿਮਰਨ ਗਰਭ